जस टीवी देख रहे हो तुसी, मैं केपी सिंह तुहाडा स्वागत करता हाँ। पंजाब की सियासत दे विच एक होर नवी पार्टी का सूरज जिहड़ा वह उगाया हैगा। हालांकि कई दिनों तो तापमान इन्ना क घटता पिया हैगा कि सूरज दिखता नहीं पिया हैगा, पर सियासी पार्टी का सूरज है जिहड़ा बाहर आ चुका हैगा ते वड्डे वड्डे दावे वादे कर दिते गए हैगे। पर इस सब दे विचाले सुखपाल सिंह खहिरा की पंजाबी एकता पार्टी ने जिहड़े वादे जां जिहड़े मुद्दे गनाए हैगे पंजाब की सियासत दे विच उहनां मुद्दिआं दा जिक्र करना लाजमी हैगा। पंजाबी एकता पार्टी का भविख की होवेगा, सुखपाल सिंह खहिरा दे नाल जिहड़े विधायक तुरे हैगे आ जां जिहड़े गठजोड़ तुरन की कोशिश में लगे हुए हैगे आ उह कदों तक सुखपाल सिंह खहिरा दे नाल तुरनगे? बहुत सारे सवाल हैगे आ क्योंकि मसला खुद मुख्तियारी का हैगा ते असीं सवाल इक्को पुछांगे, खुद मुख्तियार खहिरे नाल कौन कौन खड़ा? पार्टी का नाम है पंजाबी एकता पार्टी। खहिरा तो नवी पार्टी अज बहस क्यों कर रहे हैं? सुखपाल सिंह खहिरा ने पंजाबी एकता पार्टी का ऐलान किया। पार्टी के ऐलान मौके हमायती विधायक मंच की बजाय सामने बैठे नजर आए हैं। डॉक्टर गांधी सने छह हमायती विधायकों ने कहा असं वधाई देने पुजे हैं। खहिरा ने वादे की झड़ी लाई है तो कई मुद्दों के विरोधियों को घेरिया। खहिरा ने प्रवासी पंजाबियों का वार बार जिक्र किया, एक पार्टी ऐप भी लॉन्च की गई है जिनाल मैंबरशिप वधाई जाए। सियासी जानकारा से चर्चा छिड़ रही है कार्रवाई तो खहिरा ने आप को कसूता फसा दिता है कि हूँ कल खहिरा से कार्रवाई होगी या बाकी विधायकों भी होगी, किमें किया जाएगा? एंटी डिफेक्शन ला है जोड़ा वो इतने लागू होंगे या नहीं होंगे गा? बहुत सारे सवाल है। सियासी जानकार आप अपने तरीके अभी चर्चा कर रहे हैं, अभी भी यह सवाल पूछा जरूर। कांग्रेस अकाली दल ने तंज कसया, देखते हैं किन्ने दिन टिकते हैं खहिरा। सुखपाल सिंह खहिरा कहते कि है कि पहले सुन लिया अज पंजाब के लोगों एक पंजाब सेंट्रिक रीजनल पार्टी, एक इस तरह की पार्टी जिहड़ी पंजाब दे लोकां दी दर्द दुख दी भाईवाल होवेगी अते पंजाब दे पक्ष दे मसलियां दे उत्ते डट के पैरा देवेगी, उस पार्टी दा नाम है पंजाबी एकता पार्टी। पंजाबी एकता पार्टी, पंजाबी एकता पार्टी, जिंदाबाद। डॉक्टर गांधी उन्होंने एक ऑर्गेनिक नशियां दी गल कीती है। मैं पहला थोड़ा जा चिंतित सीगा कि नशा तो नशा है तो फिर ऑर्गेनिक नशे की प्रमोशन जिहड़ी है वह कितना वाजब है, पर एक दिन असी बैठ के पूरे डिस्कशन की असी इस ऑर्गेनिक नशियां की खेती, चाहे वह डोडे ने, चाहे वह अफीम है, चाहे वह तुलक रखने वाले कि जिहड़े पुरातन पंजाब के लोग कंज्यूम करते सी जिहदे करके मौतां नहीं हुई, जिहदे करके आत्महत्या नहीं हुई, जिहदे करके घरां दे विच पन तोड़ मारकुट कतलोगारत नहीं हुई, उन्होंने बारे असी संजीदगी ना बैठ के डॉक्टर गांधी के नाल उस ऑर्गेनिक नशियां दी खेती दे मॉडल नू अपना के आफ्टर ड्यू डिलीजेंस पंजाब दे विच लागू करन दी कोशिश करांगे ताकि स्मैक चिट्टा ये जिहड़े कोड ने जिहड़े साडे बच्चां नू नशेड़ी बना दिता, जाना गवातियां उन्हों तों पिछे हट सकीए। सारा ट्रांसपोर्ट का वड्डा ट्रेड जिहड़ा वो पोलिटिकल फैमिलीज़ के कंट्रोल में आ, ताइयों कॉन्फ्लिक्ट ऑफ इंटरस्ट नहीं हो रहा। यह सारा व्यापार इन्हों दे कोलों खो के बेरोजगार बच्चों के परमिट दिते जाएंगे, एक बस चो 10 परिवार पल सकते हैं, हजारा लोगों नू बच्चों नू नौजवानों नू रोजगार। कल्ला ट्रांसपोर्ट जो असी नैशनलाइज करके इसकी मनोपली खत्म करांगे, इन्हां टब्बरां की मनोपली खत्म करांगे, दैट कैन गो टू द यंगस्टर्स ऑफ पंजाब, द यूथ ऑफ पंजाब। असी NRIs नूं कहना चाहते हैं और मैं कह मेरा दावा कि 13,000 पिंड है, अप्रोक्सीमेटली 12,500, 6,000 पिंड तो NRIs की मोटिवेशन के नाल ठीक किया जा सकता जे आपां नूं लुटीए ना, जे उन्हां नूं कुटीए ना, जे उन्हां दे परचे दर्ज ना कराइए, जे उन्हां दी प्रॉपर्टियां ते प्लॉटां ते घरां ते कब्जा ना करिए, उन्हां नूं भाईवाल बनाइए अपने इस प्रोसैस में, उन्हां नूं माण दईए, उन्हां नूं अधिकार दईए। NRIs नूं असी इस अपने सारे डिवेलपमेंट प्रोसैस दे विच इनकलूसिव भाईवाल बनाउण दा वादा करते हैं। प्राइमरी मैंबर बनोगे असी इस तो आने वाले दिनों यदा जरा जिला पदरी ढांचा एडहॉक, लैट मी टैल यू एवरीथिंग, ये सारा कुछ एडहॉक है। जो कुछ भी अज इतों अपॉइंटमेंट अनाउंस हो गई एडहॉक, इट विल बी अल्टीमेटली लेजिटमाइज थ्रू ए प्रॉपर इलेक्शन प्रोसैस, इन्हें पार्टी डेमोक्रेसी के थ्रू इनू लेजिटमाइज करके तो फिर असी यू रेगुलर बॉडी आने वाले दिनों असी NRIs का साढ़े को लगभग 50 देशों का पूरा डाटाबेस तैयार है। किसी पार्टी के कोल इन्ने दुनिया भर च बैठे पंजाबी नहीं गए जिन्हें
ਪੰਜਾਬੀ ਏਕਤਾ ਪਾਰਟੀ ਦੇ ਕੋਲ ਨੇ। ਅਸੀਂ ਹੌਲੀ ਹੌਲੀ ਫੇਜ਼ਿਸ ਵਿੱਚ ਇਸ ਨੂੰ ਰਿਲੀਜ਼ ਕਰਾਂਗੇ। ਸਵਾਲ ਵੱਡਾ ਇੱਕੋ ਪੁੱਛਾਂਗੇ, ਵੱਡਾ ਸਵਾਲ ਇਹ ਪੁੱਛਿਆ ਜਾਵੇਗਾ, ਸੁਖਪਾਲ ਸਿੰਘ ਖਹਿਰਾ ਦੀ ਨਵੀਂ ਸਿਆਸੀ ਇਨਿੰਗ ਪੰਜਾਬੀਆਂ ਲਈ ਕੀ ਲੈ ਕੇ ਆਵੇਗੀ। ਇਸ ਸਵਾਲ 'ਤੇ ਅਸੀਂ ਬਹਿਸ ਕਰਾਂਗੇ, ਖਾਸ ਪੈਨਲ ਸਾਡਾ ਇੱਥੇ ਮੌਜੂਦ ਹੈ, ਕਹਿਣਾ ਤੁਹਾਡਾ ਤਾਰਫ ਕਰਾ ਰਿਹਾ। ਚੰਜੀਤ ਸਿੰਘ ਬਰਾੜ, ਸ਼੍ਰੋਮਣੀ ਅਕਾਲੀ ਦਲ ਦੀ ਨੁਮਾਇੰਦਗੀ ਕਰਦੇ, ਚੰਜੀਤ ਸਿੰਘ ਬਰਾੜ ਤੁਹਾਡਾ ਬਹੁਤ ਸਵਾਗਤ ਹੈ, ਇਹ ਅਕਾਲੀ ਦਲ ਦੇ ਬੁਲਾ ਰਹੇ ਆ। ਗੁਰਵਿੰਦਰ ਸਿੰਘ ਬਾਲੀ, ਕਾਂਗਰਸ ਦੇ ਬੁਲਾ ਰਹੇ ਆ, ਬਾਲੀ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਅਤੇ ਪ੍ਰੋਫੈਸਰ ਮਨਜੀਤ ਸਿੰਘ, ਸਿਆਸੀ ਜਾਣਕਾਰ ਤੌਰ 'ਤੇ ਸਾਡਾ ਮੌਜੂਦ ਰਹਿਣਗੇ, ਪ੍ਰੋਫੈਸਰ ਮਨਜੀਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ। ਨੀਲ ਗਰਗ, ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ, ਤੁਹਾਡਾ ਬਹੁਤ ਸਵਾਗਤ ਹੈ। ਬੂਟਾ ਸਿੰਘ ਬੈਰਾਕੀ, ਇਹ ਨਵੀਂ ਬਣੀ ਪਾਰਟੀ ਦੇ ਬੁਲਾਰੇ ਆ, ਹਾਲਾਂਕਿ ਅਧਿਕਾਰਕ ਤੌਰ 'ਤੇ ਇਹਨਾਂ ਨੂੰ ਚਿੱਠੀ ਹਜੇ ਮਿਲਣੀ ਹੈਗੀ ਹੈ, ਹਜੇ ਤਾਂ ਸਭ ਕੁਝ ਅਡਹਾਕ ਹੀ ਹੋ ਰਿਹਾ, ਪਰ ਇਹ ਖੈਰਾ ਤੁਹਾਡੇ ਦੀ ਗੱਲ ਕਰਨਗੇ, ਖੈਰਾ ਗਰੁੱਪ ਨਾਲ ਸੰਬੰਧਿਤ ਹੈਗੇ। ਬੂਟਾ ਸਿੰਘ ਬੈਰਾਕੀ, ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾ ਸਵਾਲ ਬੂਟਾ ਸਿੰਘ ਬੈਰਾਕੀ ਤੁਹਾਨੂੰ ਕਰਨਾ ਚਾਹੁੰਗਾ, ਬੂਟਾ ਸਿੰਘ ਬੈਰਾਕੀ ਪਹਿਲਾਂ ਵਧਾਈ ਦੇਵਾਂ ਤੁਹਾਨੂੰ, ਬਣਦੀ ਹੈ ਜੀ, ਬਣਦੀ ਹੈ, ਚਲੋ ਬਹੁਤ ਵਧਾਈਆਂ ਤੁਹਾਨੂੰ। ਤੁਹਾਨੂੰ ਸਾਰੇ ਉੱਥੇ ਜਿਹੜੇ ਹਮਾਇਤੀ MLA ਸੀ ਉਹਨਾਂ ਨੇ ਵਧਾਈ ਦਿੱਤੀ ਹੈ, ਉਹ ਥੱਲੇ ਖੜ ਕੇ ਕਿਉਂ ਵਧਾਈ ਦੇ ਰਹੇ ਸੀਗੇ, ਉੱਪਰ ਕਿਉਂ ਨਹੀਂ ਚੜੇ? ਉਹਦੇ 'ਚ ਕਿਤੇ ਨਾ ਕਿਤੇ ਜਿਹੜਾ ਲੀਗਲ ਹੈਗਾ ਵਾ, ਜੇ ਲੀਗਲ ਪਹਿਲੂ ਇੱਕ ਸੀਗਾ KP ਸਿੰਘ ਜੀ, ਮੈਂ ਆਪਦੀ ਜਿਹੜੀ ਇਹ ਹੈਗੀ ਆ ਸਟੇਟਮੈਂਟ ਇੱਥੋਂ ਤੱਕ ਹੀ ਸੀਮਤ ਰੱਖੂੰਗਾ, ਉਹਦੇ ਕਰਕੇ ਉਹਨਾਂ ਨੂੰ ਲੀਗਲ ਐਂਟੀ ਡਿਫੈਕਸ਼ਨ ਲਾ ਦਾ ਵੀ ਕੋਈ ਹੈ? ਬਿਲਕੁਲ ਬਿਲਕੁਲ, ਜੇ ਤੁਸੀਂ ਕਿਸੇ ਵੀ ਨਵੀਂ ਪਾਰਟੀ ਦੇ ਵਿੱਚ ਜੁੜਦੇ ਹੋ, ਉਹਦੇ ਮੈਂਬਰ ਬਣਦੇ ਹੋ, ਉਹਨਾਂ ਨਾਲ ਸਟੇਜਾਂ ਸਾਂਝੀਆਂ ਕਰਦੇ ਹੋ, ਉਹਨਾਂ ਦੀ ਕੰਪੇਨ ਦਾ ਪਾਰਟ ਬਣਦੇ ਹੋ, ਤਾਂ ਇਹ ਮੰਨਿਆ ਜਾਂਦਾ ਵੀ ਤੁਸੀਂ ਆਪਦੀ ਮੂਲ ਪਾਰਟੀ ਨੂੰ ਛੱਡ ਚੁੱਕੇ ਹੋ ਜਿੱਥੋਂ ਵਿਧਾਇਕ ਬਣੇ ਹੋ ਤੁਸੀਂ। ਜੇ ਜਿਹੜੇ ਥੱਲੇ ਖੜੇ ਵਿਧਾਇਕ ਉਹ ਕਿਸੇ ਆਉਣ ਵਾਲੇ ਦਿਨਾਂ ਦੇ ਵਿੱਚ ਨਾਲ ਮੰਚ 'ਤੇ ਦਿਖਾਈ ਦੇਣਗੇ ਕਿ ਨਹੀਂ? ਹਜੇ ਬਿਲਕੁਲ, ਹਜੇ ਤੁਸੀਂ ਇੱਕ ਪ੍ਰੈਸ਼ਰ ਟੈਕਟਿਕਸ ਬਣਾਈ ਹੋਈ ਆਮ ਆਦਮੀ ਪਾਰਟੀ 'ਤੇ? ਨਹੀਂ, ਪ੍ਰੈਸ਼ਰ ਵਾਲੀ ਤਾਂ ਮੈਨੂੰ ਨਹੀਂ ਲੱਗਦਾ ਕੋਈ KP ਸਿੰਘ ਜੀ ਗੱਲ ਰਹਿ ਗਈ ਆ, ਕਿਉਂਕਿ ਜਿਹੜਾ ਇਹ ਸਾਰੀ ਕਸਮਕਸ਼ ਦਾ ਅੱਜ ਇੱਕ ਨਤੀਜਾ ਬਾਹਰ ਨਿਕਲਿਆ ਵਾ, ਕਾਫੀ ਟਾਈਮ ਤੋਂ ਚੱਲੀ ਆ ਰਹੀ ਆ। ਜੇ ਮੈਨੂੰ ਲੱਗਦਾ ਵੀ ਹੁੰਦੀ ਉਹੋ ਜਿਹੀ ਗੱਲ ਹੁੰਦੀ ਤਾਂ ਹੁਣ ਤੱਕ ਸੁਲਝ ਜਾਣੀ ਸੀਗੀ, ਕਿਉਂਕਿ ਦੋਨਾਂ ਪਾਸਿਆਂ ਤੋਂ ਕਮੇਟੀਆਂ ਵੀ ਬਣਾਈਆਂ ਗਈਆਂ ਸੀਗੀਆਂ, ਪਰ ਕੋਈ ਸਾਰਥਿਕ ਹੱਲ ਨਹੀਂ ਨਿਕਲਿਆ। ਤੇ ਬਿਲਕੁਲ ਉਹ ਵਿਧਾਇਕ ਹੈ ਨਾਲ ਹੈ ਵੈਸੇ? ਬਿਲਕੁਲ ਨਾਲ ਨਾਲ ਬਿਲਕੁਲ ਨਾਲ। ਚਲੋ, ਆ ਧਰਮਵੀਰ ਗਾਂਧੀ ਜੀ ਵੀ ਆਏ ਸੀਗੇ ਜੀ, ਉਹ ਵੀ ਸਪੋਰਟ, ਉਹ ਵੀ ਆਪਦੇ ਹੀ MP ਸਾਹਿਬ, ਪਰ ਉਹ ਤੁਹਾਡੀ ਪਾਰਟੀ ਵਿੱਚ ਸ਼ਾਮਲ ਤਾਂ ਨਹੀਂ ਹੋਣਗੇ ਨਾ? PDP ਪੰਜਾਬ ਡੈਮੋਕ੍ਰੈਟਿਕ ਅਲਾਈਅੰਸ ਦੇ ਉਹ ਪਾਰਟ ਨੇ। ਠੀਕ ਹੈ, ਨੀਲ ਗਰਗ ਜੀ, ਆਮ ਆਦਮੀ ਪਾਰਟੀ ਡਰਦੀ ਪਈ ਹੈ? ਆਮ ਆਦਮੀ ਪਾਰਟੀ ਅੰਦੋਲਨ ਤੋਂ ਨਿਕਲੀ ਹੋਈ ਪਾਰਟੀ ਹੈ, ਜੇ ਡਰਨਾ ਹੁੰਦਾ ਸਾਨੂੰ ਤਾਂ ਯਾਨੀ ਕਿ ਮੋਦੀ ਦੀ ਸਰਕਾਰ ਜਾਂ ਕਾਂਗਰਸ ਦੀ ਉਸ ਵਕਤ ਦੀ ਸਰਕਾਰ ਨਹੀਂ ਡਰਾ ਸਕੀ, ਔਰ ਖਹਿਰੇ ਵਰਗੇ ਨੇ ਸਾਨੂੰ ਕੀ ਡਰਾਉਣਾ? ਸਭ ਤੋਂ ਪਹਿਲਾਂ ਕੀ ਅਸਾਂ ਲਿੱਤਾ ਤੁਸੀਂ ਹੁੰਦੇ? ਸਭ ਤੋਂ ਪਹਿਲਾਂ ਮੈਂ ਐਕਸ਼ਨ ਤੋਂ ਬਿਲਕੁਲ ਉਸ 'ਤੇ ਵੀ ਆਉਣਾ, ਸਭ ਤੋਂ ਪਹਿਲਾਂ ਖਹਿਰਾ ਸਾਹਿਬ ਨੂੰ ਮੁਬਾਰਕਾਂ, ਉਹਨਾਂ ਨੇ ਜੋ ਪਾਰਟੀ ਬਣਾਈ ਹੈ, ਦੇਖੋ ਲੋਕਤੰਤਰ ਦੇ ਵਿੱਚ ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਬੰਦੇ ਨੂੰ ਅਧਿਕਾਰ ਹੈਗਾ, ਉਹ ਜਿੰਨੀਆਂ ਮਰਜ਼ੀ ਪਾਰਟੀਆਂ ਬਣਾਈ ਜਾਵੇ, ਉਹਨਾਂ ਨੇ ਵੀ ਇੱਕ ਨਵੀਂ ਪਾਰਟੀ ਬਣਾ ਲਈ ਹੈ, ਚੰਗੀ ਗੱਲ ਹੈ, ਉਹਦੀਆਂ ਵੱਡੀਆਂ ਵੱਡੀਆਂ ਮੁਬਾਰਕਾਂ ਤੁਸੀਂ ਦੇ ਰਹੇ ਹੋ, ਚਲੋ ਤੁਹਾਡੀਆਂ ਮੁਬਾਰਕਾਂ ਐਕਸੈਪਟ ਵੀ ਕਰਨਗੇ, ਪਰ ਇਹ ਨਾ ਹੋਵੇ ਕਿ ਤੁਹਾਨੂੰ ਹੋਰ ਪਾਰਟੀ ਨੂੰ ਮੁਬਾਰਕਾਂ ਦੇਣੀਆਂ ਪੈ ਜਾਣ ਜੋ ਤੁਸੀਂ ਇਹਨਾਂ 'ਤੇ ਐਕਸ਼ਨ ਲੈ ਲਓਗੇ ਤਾਂ? ਨਹੀਂ, ਦੇਖੋ ਜਿੱਥੋਂ ਤੱਕ ਇੱਕ ਚੀਜ਼ ਬੜੀ ਕਲੀਅਰ ਹੈਗੀ ਹੈ, ਅਸੀਂ ਤਾਂ ਇਹ ਸਮਝਦੇ ਸੀ ਕਿ ਜਦੋਂ ਕਾਫੀ ਦੇਰ ਤੋਂ ਖਹਿਰਾ ਸਾਹਿਬ ਨੇ ਇੱਕ ਬੜਾ ਜੋ ਸ਼ੋਰਗੁਲ ਕੀਤਾ ਹੋਇਆ ਸੀ ਕਿ ਗੈਰਤਮੰਦ, ਅਸੀਂ ਤਾਂ ਸਮਝਦੇ ਸੀ ਵਾਕਈ ਇਹ ਗੈਰਤਮੰਦ ਨੇ ਪਾਰਟੀ ਬਣਾਉਣ ਤੋਂ ਪਹਿਲਾਂ ਜਿਹੜਾ ਹੈਗਾ ਵਿਧਾਇਕ ਦੇ ਉੱਤੋਂ ਅਸਤੀਫਾ ਦਿੰਦੇ, ਕਿਉਂਕਿ ਵਿਧਾਇਕ ਤਾਂ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਚੋਣ ਨਿਸ਼ਾਨ ਦੇ ਉੱਤੇ ਬਣੇ ਹੈਗੇ ਆ, ਪਰ ਖੈਰ ਉਹਨਾਂ ਦੀ ਮਰਜ਼ੀ, ਇਹ ਲੋਕਾਂ ਨੂੰ ਪੂਰਾ ਸਮਝ ਆ ਗਿਆ ਉਹ ਕਿੰਨੇ ਕੁ ਗੈਰਤਮੰਦ ਹੈਗੇ ਆ। ਅਤੇ ਜਿੱਥੋਂ ਤੱਕ ਤੁਸੀਂ ਪੁੱਛਿਆ ਕਿ ਅਸੀਂ ਕੀ ਐਕਸ਼ਨ ਲਵਾਂਗੇ ਆਉਣ ਵਾਲੇ, ਦੇਖੋ ਪਹਿਲਾਂ ਤਾਂ ਅਸੀਂ ਉਹਨਾਂ ਨੂੰ ਇਹ ਯਾਨੀ ਕਿ ਦੇਖ ਰਹੇ ਹਾਂ ਕਿ ਉਹ ਗੈਰਤਮੰਦੀ ਦਿਖਾਉਂਦੇ ਆ, ਆਪਣੇ ਆਪ ਅਸਤੀਫਾ ਦਿੰਦੇ ਆ, ਜੋ ਅਸਤੀਫਾ ਨਹੀਂ ਦਿੰਦੇ ਆਉਣ ਵਾਲੇ ਦਿਨਾਂ 'ਚ ਪਾਰਟੀ ਜਿਹੜਾ ਹੈਗਾ ਫੋਰਮ ਦੇ ਵਿੱਚ ਬੈਠ ਕੇ ਡਿਸਕਸ ਹੋ ਕੇ ਜੋ ਵੀ ਅਗਲਾ ਕੋਰਸ ਹੋਏਗਾ ਉਹ ਅਸੀਂ ਕਰਾਂਗੇ। ਹਜੇ ਡੈਡਲਾਈਨ ਕੋਈ ਨਹੀਂ ਹੈਗੀ? ਕੋਈ ਡੈਡਲਾਈਨ ਨਹੀਂ। ਵਜ੍ਹਾ ਨਹੀਂ, ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ, ਇਹਦੀ ਵਜ੍ਹਾ ਇਹੀ ਹੈ ਕਿ ਅਸੀਂ ਦੇਖ ਰਹੇ ਹਾਂ ਤੁਸੀਂ ਦੁਬਦਾ ਜੋ ਕਿ ਤੁਸੀਂ ਜਨਤਾ ਨੂੰ ਦੁਬਦਾ ਹੀ ਪਾਇਆ ਹੋਇਆ ਸਾਰਾ। ਅਸੀਂ ਜਨਤਾ ਨੂੰ ਦੁਬਦਾ 'ਚ ਨਹੀਂ ਪਾਇਆ ਹੋਇਆ, ਜਨਤਾ ਸਾਰਾ ਕੁਝ ਦੇਖ ਰਹੀ ਹੈ, ਔਰ ਜਨਤਾ ਦੇ ਸਾਹਮਣੇ ਹੈਗੇ ਕਿ ਖਹਿਰਾ ਸਾਹਿਬ ਜਿਹੜੀ ਆਪਣੀ ਗੈਰਤਮੰਦ ਦੀ ਗੱਲ ਕਰਦੇ ਉਹ ਕਿੰਨੀ ਕੁ ਗੈਰਤਮੰਦ ਦਿਖਾਉਂਦੇ ਆ। ਚਲੋ, ਇੱਕ ਛੋਟਾ ਜਿਹਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਅਜੇ ਤੱਕ ਸਭ ਕੁਝ ਅਡਹੋਕ ਹੈਗਾ, ਰੈਗੂਲਰਲੀ ਕਿਹੜਾ ਰੂਲ ਅੜਿੱਕਾ ਹੈਗਾ, ਇਹ ਸਵਾਲ ਤਾਂ ਪੁੱਛਣਾ ਲਾਜ਼ਮੀ ਹੈਗਾ, ਪਰ ਸਵਾਲ ਇਹ ਵੀ ਪੁੱਛਣਾ ਲਾਜ਼ਮੀ ਹੈਗਾ, ਪੰਜਾਬੀਆਂ ਲਈ ਜਿਹੜੇ ਇਹ ਮੁੱਦੇ ਚੁੱਕੇ ਗਏ ਹੈਗੇ ਆ, ਉਹਨਾਂ ਵਿੱਚੋਂ ਨਵਾਂ ਕੀ ਸੀਗਾ? ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਸੁਖਪਾਲ ਸਿੰਘ ਖਹਿਰਾ ਦੀ ਨਵੀਂ ਸਿਆਸੀ ਇਨਿੰਗ ਪੰਜਾਬੀਆਂ ਲਈ ਕੀ ਲਿਆਵੇਗੀ? ਗੁਰਵਿੰਦਰ ਸਿੰਘ ਬਾਲੀ, ਤੁਸੀਂ ਵਧਾਈ ਦਿਓਗੇ? ਬਿਲਕੁਲ ਦਿਆਂਗੇ ਜੀ, ਬੈਰਾਗੀ ਜੀ ਨੂੰ ਵੀ ਵਧਾਈ ਦਿੰਦੇ ਹਾਂ, ਸੁਖਪਾਲ ਸਿੰਘ ਖਹਿਰਾ ਜੀ ਨੂੰ ਵਧਾਈ ਦਿੰਦੇ ਹਾਂ, ਆਮ ਆਦਮੀ ਪਾਰਟੀ ਨੂੰ ਵਧਾਈ ਦਿਓਗੇ? ਆਮ ਆਦਮੀ ਪਾਰਟੀ ਇੱਕ ਹੋਰ ਮੰਚ ਨਿਕਲਿਆ, ਪਾਰਟੀ ਟੁੱਟ ਗਈ ਹੈ ਤਾਂ ਜਿਹੜੇ ਡਰਦੇ ਨੇ ਖਹਿਰਾ ਜੀ ਕੋਲੋਂ, ਗਲਤਾਂ ਸਿਰਫ ਇੰਨੀ ਆ, ਕਾਹਦੀ ਇਹਨਾਂ ਦੀ ਹਾਈ ਕਮਾਂਡ ਤੇ, ਕਾਹਦੀ ਇਹਨਾਂ ਦੀ ਸਿਸਟਮ, ਤੁਹਾਨੂੰ ਕੋਈ ਡਰ ਨਹੀਂ ਲੱਗਦਾ? ਸਾਨੂੰ ਕਾਹਦਾ ਡਰ ਹੈ, ਵਾਰ ਵਾਰ ਜ਼ਿਕਰ ਕਰ ਰਹੇ ਸੀ, ਇਹਨਾਂ ਦੇ ਪੱਲੇ ਹੀ ਕੁਝ ਨਹੀਂ ਹੈਗਾ, ਤੇ ਹੁਣੇ ਸਾਨੂੰ ਕਾਹਦਾ ਡਰਾਣਗੇ, ਸਾਨੂੰ ਕੀ ਗੱਲ ਕਰਨਗੇ ਤੁਹਾਡੇ ਸਾਹਮਣੇ। ਦੂਸਰੀ ਗੱਲ ਇਹ ਹੈਗੀ ਆ ਵੀ ਜਿਹੜਾ ਉਹਨਾਂ ਨੇ
ਇਹ ਨਹੀਂ ਗੱਲ ਹੈਗੀ ਠੀਕ ਹੈ ਉਹਨਾਂ ਨੇ ਆਪਣਾ ਨਾਂ ਰੱਖਿਆ ਜਾਂ ਆਪਣੀ ਕੋਈ ਚੀਜ਼ ਰੱਖੀ ਹੈ, ਕੋਈ ਨਵੀਂ ਚੀਜ਼ ਨਹੀਂ ਹੈਗੀ, ਕੋਈ ਨਵੀਂ ਗੱਲ ਕੀਤੀ ਹੈ ਵੀ ਉਹਨਾਂ ਨੇ ਪਾਰਟੀ ਬਣਾਈ ਹੈ, ਉਹਨਾਂ ਨੂੰ ਉਸ ਚੀਜ਼ ਦੀ ਮੁਬਾਰਕ ਹੋਵੇ। ਬੈਰਾਗੀ ਤੁਹਾਨੂੰ ਨਵਾਂ ਕੁਛ ਨਹੀਂ ਲੱਗਿਆ? ਨਹੀਂ ਸਾਨੂੰ ਨਹੀਂ ਕੋਈ। ਗੱਲ ਇਹ ਕਿ ਆਮ ਆਦਮੀ ਪਾਰਟੀ ਦਾ ਕੰਮ ਹੈ, ਉਹਨਾਂ ਨੇ ਭੋਗ ਪਾ ਦਿੱਤਾ। ਗੱਲ ਤਾਂ ਇੰਨੀ ਕਿ ਵੀ ਆਮ ਆਦਮੀ ਪਾਰਟੀ ਉਹ ਤੋਂ ਅੱਜ ਵੀ ਡਰਦੀ ਹੈ ਤੇ ਦੇ ਰਹੇ ਹੋ ਸੁਖਪਾਲ ਸਿੰਘ ਕਰਨ, ਹਾਂਜੀ ਵਧਾਈ ਤਾਂ ਹੀ ਦੇ ਰਹੇ ਹੋ? ਨਹੀਂ ਵਧਾਈ ਤਾਂ ਦੇ ਰਹੇ, ਜੇ ਕੋਈ ਬੰਦਾ ਨਵੀਂ ਚੀਜ਼ ਬਣਾਏਗਾ ਉਹ ਵਧਾਈ ਤਾਂ ਦੇਣੀ ਪਏਗੀ। ਚੰਨੀ ਬਰਾੜ, ਚੰਨੀ ਬਰਾੜ, ਤੁਸੀਂ ਵਧਾਈਆਂ ਦੇਣੀਆਂ ਸੁਖਪਾਲ ਸਿੰਘ ਕਰਨ? ਦੇਖੋ ਮੈਂ ਇੱਕ ਗੱਲ ਕਹਾਂ ਕਿ ਹਾਲੇ ਤੀਕ ਸਾਰਾ ਕੁਛ ਪੁਰਾਣੀ ਬੋਤਲ 'ਚ ਕਿ ਨਵੀਂ ਬੋਤਲ 'ਚ ਉਹ ਸ਼ਰਾਬ ਕੇ ਕੀ ਕਹਿੰਦੇ ਹੁੰਦੇ ਆ, ਸਾਰਾ ਕੁਛ ਉਹੀ ਹੈ। ਹਾਲੇ ਕੁਛ ਬਦਲਾਅ ਕੁਛ ਨਹੀਂ ਆਇਆ। ਇਨਕਲਾਬ ਦੀਆਂ ਗੱਲਾਂ ਕਰਨੀਆਂ ਅਤੇ ਜਿਹੜੇ ਇਨਕਲਾਬੀ ਸੀਗੇ ਪੰਜਾਬ ਲਈ ਅਤੇ ਦੇਸ਼ ਲਈ ਪਤਾ ਨਹੀਂ ਕੀ ਕੁਛ ਵਾਰ ਗਏ ਅਤੇ ਇਨਕਲਾਬ ਦਾ ਨਾਰਾ ਲਾ ਕੇ ਗੱਲਾਂ ਕਰਦੇ। ਇੱਕ ਸਿਰਫ ਐੱਮ ਐੱਲ ਏ ਸ਼ਿਪ 'ਚੋਂ ਪੈਨਸ਼ਨ ਹੀ ਜਾਂਦੀ ਸੀ ਨਾ, ਇੱਕ ਤਾਂ 85,000 ਦੀ ਮਿਲਦੀ ਹੈ ਅਤੇ ਦੂਜੀ ਮੇਰੇ ਖਿਆਲ 40,000 ਦਾ ਵਾਧਾ ਹੀ ਹੋਊਗਾ ਜੇ ਐੱਮ ਐੱਲ ਏ ਸ਼ਿਪ ਪੂਰੀ ਕਰ ਲੈਂਦੇ ਆ। ਅਤੇ ਜਿਹੜਾ ਬੰਦਾ 40,000 ਦਾ ਨੁਕਸਾਨ ਮਹੀਨੇ ਦਾ ਨਹੀਂ ਜਰ ਸਕਦਾ, ਉਹ ਕੀ ਪੰਜਾਬ ਦਾ ਗਾਂ ਵੱਧ ਜੂਗਾ ਜਾਂ ਕੀ ਉਹਨੇ ਪਲੈਨਿੰਗ? ਨਹੀਂ, ਦੋ ਚੀਜ਼ਾਂ ਨਾ ਚੰਨੀ ਬਰਾੜ, ਇੱਕ ਤਾਂ 40,000 ਦਾ ਨੁਕਸਾਨ ਦੀ ਗੱਲ ਆ, ਇਹ ਜਿਹੜਾ 2,00,000 ਵੋਟਰ ਮਗਰ ਹੈਗਾ ਉਹਨਾਂ ਦੇ ਭਰੋਸੇ ਦੀ ਵੀ ਗੱਲ ਹੈਗੀ ਆ, ਉਹਨਾਂ ਦਾ ਅਸੀਂ ਉਹਨਾਂ ਦੀ ਅਸੀਂ ਗੱਲ ਕਿਉਂ ਨਹੀਂ ਕਰ ਰਹੇ? ਤਾਂ ਤੁਸੀਂ ਝਾੜੂ ਤੇ ਲੈ ਕੇ ਆਏ ਸੀ, ਫਿਰ ਮੋਹਰਾਂ ਤਾਂ ਝਾੜੂ ਤੇ ਲਵਾਈਆਂ ਸੀ ਨਾ। ਜੇ ਤੁਸੀਂ ਝਾੜੂ ਤੇ ਮੋਹਰਾਂ ਲਾ ਕੇ ਆਈਆਂ ਸੀ ਤੇ ਉਸ ਪਾਰਟੀ ਨੂੰ 24 ਘੰਟੇ ਗਾਲਾਂ ਕੱਢੀ ਜਾਂਦੇ ਹੋ, ਉਸ ਪਾਰਟੀ ਦਾ ਤੁਸੀਂ ਸਾਰਾ ਮਲੀਆ ਮੇਟ ਕਰਨ ਤੇ ਲੱਗੇ ਹੋਏ ਹੋ, ਤੇ ਫਿਰ ਤੁਸੀਂ ਉਹ ਐਡੇ ਗੈਰਤਮੰਦ, ਜਿਵੇਂ ਆਪ ਸ਼ਬਦ ਖਰ ਆਮ ਆਦਮੀ ਪਾਰਟੀ ਵਾਲੇ ਸੱਜਣ ਨੇ ਵੀ ਵਰਤੇ ਹੈ, ਜੇ ਤੁਸੀਂ ਵਾਕਈ ਗੈਰਤਮੰਦ ਹੋ ਤੇ ਪਹਿਲਾਂ ਜਿਹੜਾ ਹੈਗਾ ਜਿਹੜੇ ਘਰ ਚੋਂ ਨਿਕਲਣ ਲੱਗੇ ਹੋ ਪਹਿਲਾਂ ਉੱਥੋਂ ਦਾ ਸਮਾਨ ਤਾਂ ਉੱਥੇ ਛੱਡ ਕੇ ਆਓ। ਜੇ ਉੱਥੋਂ ਦਾ ਵੀ ਤੁਸੀਂ ਨਾਲ ਚੱਕੀ ਫਿਰਦੇ ਹੋ ਤੇ ਆਪਣੇ ਆਪ ਨੂੰ ਬਹੁਤ ਵੱਡੇ ਇਨਕਲਾਬੀ ਦੱਸ ਕੇ ਸਾਰਾ ਗਾਂ ਦਾ ਵੀ ਇਕੱਠਾ ਕਰ ਲੈਂਦੇ ਹੋ, ਲੋਕ ਬੜੇ ਸਿਆਣੇ ਆ। ਚੰਜੀ ਬਰਾੜ, ਮੈਨੂੰ ਇੱਕ ਚੀਜ਼ ਦੱਸ ਦਿਓ, ਝਾੜੂ ਦਾ ਵਜੂਦ ਹੈਗਾ ਜਾਂ ਝਾੜੂ ਤੋਂ ਬਿਨਾਂ ਇਹਨਾਂ ਦਾ ਵਜੂਦ ਨਹੀਂ ਹੈਗਾ? ਦੇਖੋ ਮੈਂ ਦੋ ਗੱਲਾਂ ਕਹਾਂ, ਕਦੇ ਕੋਈ ਪਾਰਟੀਆਂ ਖਤਮ ਨਹੀਂ ਹੁੰਦੀਆਂ ਹੁੰਦੀਆਂ, ਵਜੂਦ ਜੇ ਇਹ ਪੋਲੀਟੀਕਲ ਸਟੇਟਮੈਂਟ ਹੈਗੀ ਕਿ ਆਮ ਆਦਮੀ ਪਾਰਟੀ ਦੇ ਪੱਲੇ ਕੱਖ ਨਹੀਂ ਰਿਹਾ, ਪਰ ਜੇ ਕੋਈ ਆਖੀਏ ਪਾਰਟੀ ਬਿਲਕੁਲ ਖਤਮ ਹੋ ਗਈ, ਉਹ ਖਤਮ ਨਹੀਂ ਹੋਈ, ਕਿਉਂਕਿ ਆਫਟਰ ਆਲ ਇਹਨਾਂ ਦੇ ਐੱਮ ਐੱਲ ਏ ਵੀ ਨੇ, ਕਿਤੇ ਕਿਤੇ ਕੋਈ ਨਾ ਕੋਈ ਬੰਦਾ ਜ਼ਿਲ੍ਹਾ ਪ੍ਰਧਾਨ ਬਲਾਕ ਪ੍ਰਧਾਨ ਵੀ ਇਹਨਾਂ ਨੇ ਰੱਖੇ ਹੋਏ ਨੇ। ਮੇਰੀ ਇਹ ਬੇਨਤੀ ਹੈਗੀ ਕਿ ਆਮ ਆਦਮੀ ਪਾਰਟੀ ਜਿਸ ਫੇਥ ਲੈ ਕੇ ਲੋਕਾਂ ਦੇ ਵਿੱਚ ਚੱਲੀ ਸੀ ਉਹ ਫੇਥ ਗੁਆ ਚੁੱਕੀ ਹੈ। ਪਾਰਟੀਆਂ ਚੰਗੀਆਂ ਮਾੜੀਆਂ ਕਿਸੇ ਕਿਸਮ ਦੀਆਂ ਹੋਣ, ਪਾਰਟੀਆਂ ਚੱਲੀ ਜਾਂਦੀਆਂ ਹੁੰਦੀਆਂ, ਜੇ ਦਿਲ ਧੀਰਜ ਰੱਖ ਕੇ ਚੱਲਣਗੇ ਤਾਂ ਪਾਰਟੀ ਚੱਲੀ ਜਾਊ। ਪਰ ਜਿਸ ਕਿਸਮ ਦਾ ਹਾਲਾਤ ਬਣਦੇ ਜਾਂਦੇ ਆ ਕਿ ਦਿੱਲੀ ਦੇ ਵਿੱਚ ਬਹਿ ਕੇ ਕਾਂਗਰਸ ਨਾਲ ਵੀ ਪਿਆਲੀ ਸਾਂਝੀ ਕਰੀ ਜਾਂਦੇ ਆ ਕਿ ਕਾਂਗਰਸ ਨਾਲ ਰਲ ਸਕਦੇ ਆ ਜਾਂ ਕੋਈ ਹੋਰ ਕਈ ਗੱਲਾਂ ਇਹੋ ਜਿਹੀਆਂ ਵਾਪਰੀਆਂ, ਤਾਂ ਫਿਰ ਹਾਲਾਤ ਦੱਸਣਗੇ। ਪਰ ਮੈਂ ਇੱਕ ਬੇਨਤੀ ਕਰਦੇ ਹਾਂ, ਤੁਸੀਂ ਇਹ ਵੀ ਸੋਚਦੇ ਹੋਣਗੇ ਵੀ ਬਾਕੀਆਂ ਨੇ ਵਧਾਈ ਦਿੱਤੀ ਅਤੇ ਖਹਿਰਾ ਸਾਹਿਬ ਨੂੰ ਵਧਾਈ ਕਿਉਂ ਨਹੀਂ ਦਿੱਤੀ? ਇਹੋ ਜਿਹੇ ਮੌਕਾ ਪ੍ਰਸਤ ਲੋਕ ਨੇ ਜਿਹੜੇ 21-22 ਸਾਲ ਕਾਂਗਰਸ ਪਾਰਟੀ ਦਾ ਖਾਧਾ, 4 ਇਲੈਕਸ਼ਨ ਲੜੇ, 3 ਵਾਰੀ ਹਾਰੇ, 1 ਵਾਰੀ ਕੁਦਰਤੀ ਜਿੱਤ ਗਏ ਆ, ਹੁਣ 2.5-3 ਸਾਲ ਆਮ ਆਦਮੀ ਪਾਰਟੀ ਦਾ ਖਾਧਾ, ਉਹਨੂੰ ਗਾਲਾਂ ਤੇ ਸਾਨੂੰ ਸਾਰਿਆਂ ਤੋਂ ਵੱਧ ਗਾਲਾਂ। ਇਸ ਕਰਕੇ ਜੇ ਗਾਲਾਂ ਨਾਲ ਪੰਜਾਬੀਆਂ ਦਾ ਢਿੱਡ ਭਰਦਾ, ਜੇ ਗਾਲਾਂ ਨਾਲ ਲੋਕਾਂ ਦਾ ਢਿੱਡ ਭਰਦਾ ਤੇ ਫਿਰ ਭਾਈ ਕੋਠੇ ਤੇ ਚੜ੍ਹ ਕੇ ਦੇ ਹੀ ਚੱਲੋ। ਕੰਮ ਜਿਹੜਾ ਹੈਗਾ ਕੰਮਾਂ ਨਾਲ ਲੋਕਾਂ ਦਾ ਢਿੱਡ ਭਰਨਾ ਹੈ, ਨਾ ਕਿ ਜਿਹੜਾ ਹੈਗਾ ਠੀਕ ਹੈ ਇਹਨਾਂ ਗੱਲਾਂ ਨਾਲ। ਕੈਪਟਨ ਸਾਹਿਬ ਨੇ ਗੁੱਡ ਲੱਕ ਕਿਹਾ? ਨਹੀਂ ਨਹੀਂ, ਹਾਂ ਠੀਕ ਹੈ, ਉਹਨਾਂ ਨੇ ਬਹੁਤ ਅੱਛੀ ਗੱਲ ਕੀਤੀ ਹੈ, ਜੋ ਉਹਨਾਂ ਦੀ ਹਸੀਅਤ ਸੀ ਜਿੱਦਾਂ ਦਾ ਉਹਨਾਂ ਦਾ ਬੜਪਨ ਨੇ ਉਦਾਂ ਦੀ ਗੱਲ ਕਰਨੀ ਚਾਹੀਦੀ। ਅਸੀਂ ਤਾਂ ਛੋਟੇ ਜਿਹੇ ਪਾਰਟੀ ਦੇ ਨੁਮਾਇੰਦੇ ਹਾਂ, ਸਾਨੂੰ ਵੀ ਉਹੀ ਕਰਨੀ ਚਾਹੀਦੀ ਹੈ। ਦੂਜੀ ਗੱਲ ਜਿਹੜੀ ਆਮ ਆਦਮੀ ਪਾਰਟੀ ਨਾਲ ਗੱਠਜੋੜ ਦੀ ਕਰਦੇ, ਕੈਪਟਨ ਅਮਰਿੰਦਰ ਸਿੰਘ ਸਾਹਿਬ ਨੇ ਬਿਲਕੁਲ ਕਲੀਅਰ ਕਰਤਾ ਵੀ ਸਾਡਾ ਸਟੇਟ ਲੈਵਲ ਤੇ ਕੋਈ ਗੱਠਜੋੜ ਵਜਾ, ਫਿਰ ਰਾਹੁਲ ਗਾਂਧੀ ਜੀ ਜੋ ਕਰਨਗੇ ਉਹ ਮੰਨੇ ਹੋਣਗੇ, ਮਗਰ ਸਟੇਟ ਲੈਵਲ ਤੇ ਠੀਕ ਹੈ। ਇਹਨਾਂ ਦੇ ਕੌਮੀ ਕਨਵੀਨਰ ਨੇ ਵੀ ਅੱਜ ਵੈਸੇ ਬੋਲਤਾ ਹੈਗਾ ਵੀ ਇਹਨਾਂ ਨੂੰ ਵੋਟ ਨਾ ਦਿਓ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ, ਉਹਨਾਂ ਨੂੰ ਪਤਾ ਨਹੀਂ ਉਹ ਬਿਆਨ ਕਿਹਾ ਕਿ ਬਦਲਣਗੇ ਕਿ ਬਦਲਣਗੇ, ਮੈਨੂੰ ਪਤਾ। ਵੈਸੇ ਮਨਜੀਤ ਸਿੰਘ, ਪੰਜਾਬੀਆਂ ਲਈ ਕੁਛ ਬਦਲੇਗਾ ਇਸ ਨਵੀਂ ਪਾਰਟੀ ਦੇ ਨਾਲ ਜਾਂ ਪੰਜਾਬ ਦੇ ਵਿੱਚ ਨਵੀਂ ਪਾਰਟੀ ਦਾ ਗਠਨ ਹੋ ਗਿਆ, ਅਸੀਂ ਪਾਰਟੀਆਂ ਬਣਾਉਂਦੇ ਰਹਿ ਜਾਂਗੇ? ਬਸ ਨਹੀਂ, ਦੇਖੋ ਇੰਨਾ ਸੌਖਾ ਕੰਮ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਨੂੰ ਅੱਜ ਵੀ ਕਿਸੇ ਵਿਕਲਪ ਦੀ ਲੋੜ ਹੈਗੀ। ਇਹ ਅਕਾਲੀ ਦਲ ਅਤੇ ਬੀ ਜੇ ਪੀ ਦੇ ਤੋਂ ਵੀ ਕਿਸੇ ਕਿਸਮ ਦੀ ਲੋਕਾਂ ਨੂੰ ਥਕਾਨ ਜ਼ਰੂਰ ਹੈਗੀ ਹੈ, ਔਰ ਇਸੇ ਤਰੀਕੇ ਨਾਲ ਕਾਂਗਰਸ ਤੋਂ ਵੀ ਹੈਗੀ ਹੈ। ਬਰਾੜ ਸਾਹਿਬ ਉਂਗਲੀ ਫੇਰ ਰਹੇ ਵੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣਾ ਪੁਰਾਣਾ ਏਜੰਡਾ ਬਰਾੜ ਸਾਹਿਬ ਲੈ ਕੇ ਆਓ, ਪਰ ਉਹ ਹੈ ਨਹੀਂ, ਇਸ ਕਰਕੇ ਲੋਕਾਂ ਨੂੰ ਥਕਾਨ ਹੈਗੀ। ਜਿਹੜਾ ਉਹ ਖਲਾਅ ਆ, ਜਿਹੜੀ ਜਗ੍ਹਾ ਆ, ਲੋਕ ਭਰਨ ਲਈ ਤਿਆਰ ਬੈਠੇ ਆ। ਇਹੀ ਕਾਰਨ ਆ ਕਿ ਵਾਰ ਵਾਰ ਅਸੀਂ ਗੱਲ ਕਹਿੰਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਹਨੇਰੀ ਉਸ ਖਲਾਅ ਦੇ ਵਿੱਚ ਆਈ ਸੀਗੀ। ਜੇ ਖਲਾਅ ਨਾ ਹੁੰਦਾ ਤਾਂ ਉਹ ਹਨੇਰੀ ਚੱਲਣੀ ਨਹੀਂ ਸੀ। ਇਹ ਪ੍ਰੂਫ ਹੈਗਾ ਮੈਂ, ਔਰ ਉਹ ਚੱਲਦੀ ਰਹੀ, 2-3 ਸਾਲ ਚੱਲਦੀ ਰਹੀ, 2017 ਤੱਕ ਵੀ ਚੱਲੀ, ਉਦੋਂ ਬਾਅਦ 'ਚ ਇਹ ਨਹੀਂ ਚੱਲੀ ਤਾਂ ਗੱਲ ਅਲੱਗ। ਜਿਹੜੀ ਅੱਜ ਦੀ ਜਿਹੜੀ ਆ, ਉਹਦੇ 'ਚੋਂ ਨਿਕਲੀ ਜਿਹੜੀ ਇਹ ਗੱਲ ਆ, ਬੜੀ ਮੈਨੂੰ ਹੈਰਾਨੀ ਦੀ ਗੱਲ ਹੈ ਵੀ ਵੈਸੇ ਤਾਂ ਮੈਂ ਇਹਨਾਂ ਨੂੰ ਸਭ ਤੋਂ ਪਹਿਲਾਂ ਵਧਾਈ ਦਿੰਦਾ ਹਾਂ
ਉਹਨਾਂ ਦੇ ਨੁਮਾਇੰਦਿਆਂ ਨੂੰ ਵੀ ਔਰ ਖਹਿਰਾ ਸਾਹਿਬ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਇੱਕ ਰੀਜਨਲ ਪਾਰਟੀ ਦਾ ਅੱਜ ਜਨਮ ਹੋਇਆ ਔਰ ਜਿਹੜੀ ਇੱਕ ਨਵੀਆਂ ਉਮੀਦਾਂ ਦੇ ਘੱਟੋ ਘੱਟ ਕਲੇਮ ਜ਼ਰੂਰ ਕਰ ਰਹੀ ਹੈਗੀ। ਹੁਣ ਨਾ ਤਾਂ ਉਹਦਾ ਪੰਜਾਬੀ ਏਕਤਾ ਪਾਰਟੀ ਹੈਗੀ ਆ ਅਤੇ ਪਾਰਟੀ ਇੱਕ ਨਵੀਂ ਬਣ ਗਈ ਹੈ। ਹੁਣ ਉਹ ਏਕਤਾ ਦੀ ਜਗ੍ਹਾ ਮੇਰਾ ਖਿਆਲ ਹੈ ਜੇ ਤਿੰਨੇ ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਤੋਂ ਦੇਖਿਆ ਜਾਏ ਤਾਂ 9-10 ਪਾਰਟੀਆਂ ਸਾਡੀਆਂ ਹੋਰ ਬਣ ਗਈਆਂ। ਉਹ ਅਕਾਲੀ ਦਲ 'ਚੋਂ ਵੀ ਨਿਕਲ ਨਿਕਲ ਕੇ ਬਣੀਆਂ, ਉਹ ਇਨਕਲੂਡਿੰਗ ਬੈਂਸ ਉਹਨਾਂ ਦੀ ਪਾਰਟੀ, ਟਕਸਾਲੀ, ਹੋਰ ਸਿਮਰਨਜੀਤ ਮਾਨ, ਕਿੰਨੀਆਂ ਪਾਰਟੀਆਂ ਜਿਹੜੀਆਂ ਉਹਨਾਂ 'ਚੋਂ ਨਿਕਲੀਆਂ। ਇਸੇ ਤਰ੍ਹਾਂ ਹੀ ਇਹ ਕਾਂਗਰਸ ਵਿੱਚੋਂ ਆ ਕੇ ਤਾਂ ਇਹਨਾਂ ਨੇ ਇੱਕ ਨਵੀਂ ਪਾਰਟੀ, ਪਹਿਲਾਂ ਆਪ 'ਚ ਗਏ ਅਤੇ ਹੁਣ ਆਪ 'ਚੋਂ ਨਿਕਲ ਕੇ ਇੱਥੇ ਪਾਰਟੀ ਬਣੀ। ਇਸ ਕਰਕੇ ਜਿਹੜੀ ਇਹ ਆਪਾਂ ਸਾਰੀ ਗੱਲ ਸੋਚ ਰਹੇ ਹਾਂ ਨਾ KP ਜੀ, ਕਿ ਏਕਤਾ ਲਈ ਕੁਰਬਾਨੀ ਚਾਹੀਦੀ ਆ, ਏਕਤਾ ਲਈ ਜ਼ੁਰਤ ਚਾਹੀਦੀ ਆ, ਏਕਤਾ ਲਈ ਇੱਕ ਪਾਰਦਰਸ਼ਤਾ ਚਾਹੀਦੀ ਆ ਔਰ ਏਕਤਾ ਲਈ ਇਮਾਨਦਾਰੀ ਚਾਹੀਦੀ। ਨਹੀਂ ਨਹੀਂ ਇੰਝ ਸਵਾਲ ਸਵਾਲ ਹੈਗਾ, ਮੈਂ ਬਹੁਤ ਸੰਜੀਦਾ ਡਿਬੇਟ ਕਰਨਾ ਚਾਹੁੰਦਾ। ਪ੍ਰਸਮਜੀਤ ਸਿੰਘ 'ਚ ਸਵਾਲ ਇਹ ਹੈਗਾ ਕਿ ਉਹ ਇਹ ਗੱਲ ਕਹਿ ਰਿਹਾ ਕਿ ਉਹਨਾਂ ਨੇ ਪੰਜਾਬੀਆਂ ਦੀ ਏਕਤਾ ਨੂੰ ਵੰਗਾਰਿਆ ਸੀ, ਇਸ ਲਈ ਅਸੀਂ ਇਸ ਏਜੰਡੇ 'ਤੇ ਖੜ੍ਹੇ ਹਾਂ ਕਿ ਸਾਨੂੰ ਪਾਰਟੀ 'ਚੋਂ ਕੱਢ ਕੇ ਦਿਖਾਓ, ਸਾਨੂੰ ਪਾਰਟੀ ਤੋਂ ਮੁਅੱਤਲ ਕਰਕੇ ਦਿਖਾਓ, ਸਾਡੇ ਅਸਤੀਫੇ ਕਰਾ ਕੇ ਦਿਖਾਓ, ਸਾਨੂੰ MLA ਸ਼ਿਪ ਤੋਂ ਹਟਾਓ। ਉਹ ਇਹ ਗੱਲ ਕਹਿ ਰਹੇ ਆ, ਉਹਦਾ ਮਤਲਬ ਕੀ ਹੈ? ਕਿਉਂਕਿ ਉਹ ਆਪਦੇ ਇੰਟਰਸਟ ਦਿਖਾ ਰਹੇ ਆ, ਆਪਦੇ ਇੰਟਰਸਟ ਦਿਖਾ ਰਹੇ ਆ। ਨਹੀਂ ਦੇਖੋ, ਦੋਵਾਂ ਦੇ ਇੰਟਰਸਟ ਕੀ ਹੈ? ਇਹਨਾਂ ਦੇ ਇੰਟਰਸਟ ਹੈ ਕਿ ਅਸੀਂ ਵਿੱਚੇ ਰਹੀਏ, ਨਹੀਂ ਤਾਂ ਉਹ ਸਾਫ਼ ਸਾਫ਼ ਜਿਹੜਾ ਹੈ ਰਿਜ਼ਾਈਨ ਕਰਦੇ। ਇੱਥੋਂ ਤੱਕ ਕਿ ਜਿਹੜਾ ਫੂਲਕਾ ਸਾਹਿਬ ਨੇ ਵੀ ਰਿਜ਼ਾਈਨ ਕੀਤਾ ਆ, ਉਹ ਵੀ ਝੂਠਾ ਮੁੱਠਾ ਰਿਜ਼ਾਈਨ ਹੈ। ਮੈਨੂੰ ਪੁੱਛੋ ਕਿਉਂ, ਉਹਨਾਂ ਨੇ ਪ੍ਰੋਪਰ ਫਾਰਮੈਟ 'ਤੇ ਰਿਜ਼ਾਈਨ ਹੀ ਨਹੀਂ ਦੇ ਰਹੇ, ਉਹ ਕੰਡੀਸ਼ਨਲ ਰਿਜ਼ਾਈਨ ਦਿੱਤੇ ਆ ਜਿਹੜਾ ਮਨਜ਼ੂਰ ਨਹੀਂ ਹੋ ਸਕਦਾ। ਇਸ ਕਰਕੇ ਜੇ ਰਿਜ਼ਾਈਨ ਦੇਣਾ ਤਾਂ ਰਿਜ਼ਾਈਨ ਦਿਓ। ਦੇਖੋ ਟੈਕਨੀਕਲ ਪਾਰਟ ਜਿਹੜਾ ਐਂਟੀ ਡਿਫੈਕਸ਼ਨ ਪਾਰ ਜਿਹੜਾ ਲਾਅ, ਉਹ ਅਪਾਰਟ ਇੱਕ ਮੋਰਲ ਮੋਰੈਲਿਟੀ ਵੀ ਕੀ ਹੁੰਦੀ ਹੈ? ਇੱਕ ਪਾਰਟੀ ਛੱਡਤੀ, ਤੁਸੀਂ ਨਵੀਂ ਪਾਰਟੀ ਅਨਾਊਂਸ ਕਰ ਰਹੇ ਆ, ਉਹਨੂੰ ਅਡਹਾਕ ਕਹਿ ਰਹੇ ਆ, ਲੋਕਾਂ ਦਾ ਭਰੋਸਾ ਕਿਵੇਂ ਬਣੂਗਾ? ਠੀਕ ਹੈ ਬੁੱਢਾ ਸਿੰਘ ਬਰਾਗੀ, ਤੁਹਾਨੂੰ ਡਰ ਲੱਗਦਾ ਪਿਆ? ਨਹੀਂ ਡਰ ਨਹੀਂ, ਜਾਂ ਨੈਤਿਕਤਾ ਮਰ ਚੁੱਕੀ ਆ? ਨਹੀਂ ਇਹੋ ਜਿਹੀ ਗੱਲ, ਮੇਰਾ ਸਵਾਲ ਲੈ ਲਓ ਪੂਰਾ। ਸੁਖਪਾਲ ਸਿੰਘ ਖਹਿਰਾ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮਾਸਟਰ ਬਲਦੇਵ ਸਿੰਘ ਦਾ ਜ਼ਿਕਰ ਹੋਇਆ। ਮਾਸਟਰ ਬਲਦੇਵ ਸਿੰਘ ਬਾਰੇ ਉਹਨਾਂ ਨੇ ਕਿਹਾ ਕਿ ਉਹ ਅਸਤੀਫਾ ਅੱਜ ਭਲਕ ਦੇ ਦੇਣਗੇ, ਜਲਦੀ ਦੇ ਦੇਣਗੇ। ਮਾਸਟਰ ਬਲਦੇਵ ਸਿੰਘ ਹੁਣ ਇਹ ਗੱਲ ਕਹਿ ਰਹੇ ਆ, ਮੈਨੂੰ ਮੇਰੇ ਹਲਕੇ ਦੇ ਲੋਕਾਂ ਨੇ ਜਿਤਾ ਕੇ ਇੱਥੇ ਭੇਜਿਆ, ਮਨ ਤੋਂ ਪੁੱਛੇ ਬਿਨਾਂ ਕੋਈ ਫੈਸਲਾ ਨਹੀਂ ਲਊਗਾ। ਇਹਦਾ ਮਤਲਬ ਕੀ ਹੈ? ਉਹ ਅੱਜ ਤੁਹਾਡੇ ਤੋਂ ਵੱਖਰੇ ਨਜ਼ਰ ਆਏ ਆ? ਨਹੀਂ ਨਹੀਂ ਵੱਖਰੇ ਨਹੀਂ ਜੀ, ਮੇਰੀ ਵੀ ਗੱਲ ਹੋ ਹੀ ਰਹੀ ਹੈ ਜੀ, ਕੱਲ੍ਹ ਵੀ ਹੋਈ ਸੀ, ਅੱਜ ਵੀ ਹੋਈ ਸੀਗੀ। ਉਹ ਕੋਈ ਗੱਲ ਨਹੀਂ ਜੀ, ਉਹਨਾਂ ਨੇ ਬਕਾਇਦਾ ਮੈਨੂੰ ਵੀ ਕਿਹਾ ਵੀ ਜੈਤੋ ਦੇ ਇਲਾਕੇ ਦੇ ਮੈਂ ਸਾਰੀ ਮੀਟਿੰਗ ਕਰੂੰਗਾ ਅਤੇ ਉਦੋਂ ਬਾਅਦ ਜਿਵੇਂ ਵੀ ਉਹ ਪਰਸਪੈਕਟਿਵ ਹੈਗਾ ਵਾ ਫਰੀਦਕੋਟ ਲੋਕ ਸਭਾ ਇਲੈਕਸ਼ਨ। ਕੇ ਪੀ ਸਿੰਘ ਜੀ, ਇੱਕ ਗੱਲ ਬੜੀ ਇੱਥੇ ਉੱਭਰ ਕੇ ਆਈ ਆ ਵੀ ਜੇ ਉਹਨਾਂ 'ਚ ਉਹ ਹੈਗੀ ਆ ਤਾਂ ਉਹ ਅਸਤੀਫਾ ਕਿਉਂ ਨਹੀਂ ਦਿੰਦੇ? ਇੱਕ ਮੇਰੇ ਸੱਜਣ ਨੇ ਤਾਂ ਪੈਸਿਆਂ ਦੇ ਵਿੱਚ ਤੁਲਨਾ ਦੇ ਤੀ ਵੀ ਪਤਾ ਨਹੀਂ ਪੈਸਾ ਹੀ ਸਾਰਾ ਕੁਛ ਆ, ਵੀ 40,000 ਆਊ ਹਟ ਜੂਗਾ। ਅਤੇ ਮੈਂ ਤਾਂ ਸਮਝਦਾ ਵੀ ਜੇ ਇੰਨੀ ਉਹਨਾਂ ਨੂੰ ਹੈਗਾ ਤਾਂ ਉਹ ਵੱਡੇ ਵੱਡੀ ਰਾਸ਼ਟਰਪਤੀ ਤੋਂ ਵੀ ਵੱਧ ਅੱਜ ਪੈਸੇ ਬਟੋਰ ਰਹੇ ਆ ਪੰਜਾਬ ਦੀ ਜਨਤਾ ਦੇ, ਤਾਂ ਉਹਨਾਂ ਨੂੰ ਕੁਛ ਨਾ ਕੁਛ ਦਰਿਆ ਦਿਲ ਦਿਖਾਉਣੀ ਚਾਹੀਦੀ ਆ ਜੇ ਵਾਕਿਆ ਹੀ ਫਿਕਰਾ। ਦੇਖੋ ਡੀਮਡ ਆ ਇਹ ਸਾਰਾ ਕੁਛ, ਜਦੋਂ ਉਹਨਾਂ ਨੇ ਅੱਜ ਪਾਰਟੀ ਬਣਾ ਲਈ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਤਾ। ਮਾਸਟਰ ਬਲਦੇਵ ਸਿੰਘ ਤੇ ਵਾਪਸ ਆ ਰਿਹਾ, ਜਿਹੜੀ ਗੱਲ ਤੁਸੀਂ ਕਹਿ ਰਹੇ ਨਾ ਪੈਸਿਆਂ ਲਈ, ਮਾਸਟਰ ਬਲਦੇਵ ਸਿੰਘ ਇਸ ਸਿਆਸਤ ਦੇ ਵਿੱਚ ਆਪਣੀ ਅਧਿਆਪਨ ਕਿੱਤਾ ਛੱਡ ਕੇ ਆਏ ਸੀਗੇ। ਮਾਸਟਰ ਬਲਦੇਵ ਸਿੰਘ ਕੋਲੇ MLA ਸ਼ਿਪ ਛੱਡਣ ਤੋਂ ਬਾਅਦ ਬਚੂਗਾ ਕੀ? ਜੇ ਮਾਸਟਰ ਬਲਦੇਵ ਸਿੰਘ ਅਸਤੀਫਾ ਦਿੰਦੇ ਆ, ਉਹਨਾਂ ਕੋਲ ਕੀ ਬਚੇਗਾ? ਮੈਨੂੰ ਉਹਦਾ ਵੀ ਜਵਾਬ ਦਿਓ ਤੁਸੀਂ ਬੁੱਢਾ ਸਿੰਘ ਬਰਾਗੀ। ਤੁਸੀਂ ਜਾਣਦੇ ਹੋ ਨਾ ਮਾਸਟਰ ਬਲਦੇਵ ਸਿੰਘ ਨੂੰ, ਬੜਾ ਕਲੋਜ਼ਲੀ ਜਾਣਦੇ ਹੋ ਨਾ। ਮੈਂ ਇਕੱਲੇ ਮਾਸਟਰ ਬਲਦੇਵ ਸਿੰਘ ਦੀ ਉਦਾਹਰਣ ਲੈ ਕੇ ਚੱਲ ਰਿਹਾ, ਨਾਜ਼ਰ ਸਿੰਘ ਮਾਨਸ਼ਾਹੀ ਦੀ ਮੈਂ ਉਦਾਹਰਣ ਲੈ ਰਿਹਾ, ਉਹਨਾਂ ਨੇ ਸਰਕਾਰੀ ਨੌਕਰੀ ਕੀਤੀ ਹੈ, ਰਿਟਾਇਰਮੈਂਟ ਹੋਈ ਹੈ ਉਹਨਾਂ ਦੀ। ਨਾਜ਼ਰ ਸਿੰਘ ਮਾਨਸ਼ਾਹੀ ਵੀ ਇਹ ਗੱਲ ਕਹਿ ਰਹੇ, ਮੈਂ ਆਪਦੇ ਹਲਕੇ ਲੋਕਾਂ ਨੂੰ ਪੁੱਛਣਾ ਹੈਗਾ, ਹੁਣ ਦੋ ਜਵਾਬ। ਹੁਣ ਮੈਂ ਮਾਸਟਰ ਬਲਦੇਵ ਸਿੰਘ ਤੇ ਬੋਲਾਂਗੇ, ਮਾਸਟਰ ਬਲਦੇਵ ਸਿੰਘ ਜੀ, ਜਿਸ ਵੇਲੇ ਉਹਨਾਂ ਨੇ ਇਲੈਕਸ਼ਨ ਵੀ ਲੜੀ ਸੀ ਨਾ, ਉਦੋਂ ਵੀ ਤੁਸੀਂ ਵੀ ਬਾਖੂਬੀ ਜਾਣਦੇ ਹੋ ਆਪਾਂ ਉਹ ਅੰਦਰਲੀਆਂ ਗੱਲਾਂ ਜਿਹੜੀਆਂ ਹੈਗੀਆਂ ਵੀ ਕਿਸ ਤਰ੍ਹਾਂ ਉਹ ਤਲੀ ਤੇ ਸਿਰ ਰੱਖ ਕੇ ਉਹ ਮੈਦਾਨ ਦੇ ਵਿੱਚ ਆਏ ਸੀਗੇ। ਆਮ ਆਦਮੀ ਪਾਰਟੀ ਨੇ ਤਾਂ ਪੰਜਾਬ ਵਿੱਚ 117 ਬੰਦਿਆਂ ਨੂੰ ਟਿਕਟਾਂ ਦਿੱਤੀਆਂ ਸੀ, ਮਾਫ ਕਰਨਾ 111 ਨੂੰ ਕਿ 10 ਨੂੰ ਟਿਕਟਾਂ ਦਿੱਤੀਆਂ ਸੀਗੀਆਂ ਤੇ ਜਿੱਤੇ ਤਾਂ 20 ਆ। ਮਾਸਟਰ ਬਲਦੇਵ ਸਿੰਘ ਹੋਣ, ਚਾਹੇ ਨਾਜ਼ਰ ਸਿੰਘ ਮਾਨਸ਼ਾਹੀਆ ਹੋਣ, ਚਾਹੇ ਇੱਧਰ ਜਿਹੜੇ 12 ਵਿਧਾਇਕ ਹੋਣ, ਚਾਹੇ ਖਹਿਰਾ ਸਾਹਿਬ ਹੋਣ, ਵੀ ਕਿਤੇ ਨਾ ਕਿਤੇ ਉਹਨਾਂ ਦਾ ਪਰਸਨਲ ਸੀ ਤੇ ਆਏ ਸੀਗੇ। ਐਨੀ ਹਾਓ ਵੀ ਜਿਹੜੀ ਆ ਵਿਧਾਇਕੀ ਤੋਂ ਅਸਤੀਫੇ ਦੀ ਗੱਲ ਉਹਨਾਂ ਨੇ ਵੀ ਬੜੀ ਕਲੀਅਰ ਕੀਤੀ ਆ, 85th ਜਿਹੜੀ ਅਮੈਂਡਮੈਂਟ ਆ ਅਤੇ 91 ਅਮੈਂਡਮੈਂਟ ਦੀ ਗੱਲ ਕੀਤੀ ਆ। ਜਿੰਨਾ ਚਿਕਰ ਪੰਜਾਬੀ ਏਕਤਾ ਪਾਰਟੀ ਇੱਕ ਜੁਰਿਸਟਿਕ ਆਈਡੈਂਟੀ ਨਹੀਂ ਬਣਦੀ, ਉਹਨਾਂ ਚਿਕਰ ਜੁਰਿਸਟਿਕ ਆਈਡੈਂਟੀ ਤੋਂ ਮਤਲਬ ਵੀ ਜਿੰਨਾ ਚਿਕਰ ਉਹ ਚੋਣ ਕਮਿਸ਼ਨ ਕੋਲ ਰਜਿਸਟਰਡ ਨਹੀਂ ਹੁੰਦੀ, ਜੇ ਉਹ ਜਦੋਂ ਰਜਿਸਟਰਡ ਹੋ ਗਈ ਤਾਂ ਆਟੋਮੈਟਿਕਲੀ ਕਿੱਲੀ ਡਿੱਗ ਪੈਣੀ ਆ। ਉਦੋਂ ਪਹਿਲਾਂ ਇੱਕ ਕਿੱਲੀ ਡਿੱਗੂਗੀ, ਉਹ ਦੇਖੋ ਆਉਣ ਵਾਲਾ ਸਮਾਂ। ਇਹ ਮੇਰੇ ਮੂੰਹੋਂ ਮੇਰਾ ਨਾਂ ਦਾ ਉਡਾ ਕਰਦਾ, ਤੁਸੀਂ ਜਿਹੜੀ ਗੱਲ ਕਹੀ ਮੈਂ ਮੇਰਾ ਸਵਾਲ ਬੜਾ ਸਿੰਪਲ ਹੁੰਦਾ,
ਮੈਂ ਸਵਾਲ ਬੜੇ ਸਿੰਪਲ ਕਰਦਾ, ਮੈਂ ਉਹ ਸਵਾਲ ਕਰਦਾ ਜਿਹੜੇ ਧਰਾਤਲ ਤੇ ਪਏ ਹੋਏ ਸੀ। ਇੱਕ ਕਿੱਲੀ ਡਿੱਗੂਗੀ, ਕਈ ਕਿੱਲੀਆਂ ਡਿੱਗ ਸਕਦੀ, ਕਈ ਕਿੱਲੀਆਂ ਡਿੱਗ ਸਕਦੀ। ਅੱਛਾ, ਇਧਰਲੇ ਪਾਸੇ ਡਿੱਗ ਗਈਆਂ, ਦੇਖੋ ਆਉਂਦਾ ਕੀ ਆ, ਆਉਂਦਾ ਕੀ ਆ ਕੀ। ਤੇ ਜਿੰਨਾ ਚਿਕਰ ਉਹ ਚੋਣ ਕਮਿਸ਼ਨ ਕੋਲੇ ਜਾ ਕੇ ਰਜਿਸਟਰਡ ਨਹੀਂ ਹੁੰਦੀ ਪਾਰਟੀ, ਕਦੋਂ ਤੱਕ ਰਜਿਸਟਰਡ ਹੋ ਜਾਂਦੀ ਆ ਪਾਰਟੀ? ਇਹ ਵੀ ਮੇਰੇ ਹੱਥ, ਤੁਸੀਂ ਐਪਲੀਕੇਸ਼ਨ ਦੇ ਚੁੱਕੇ ਹੋ, ਐਪਲੀਕੇਸ਼ਨ ਦੇ ਚੁੱਕੇ ਹੋ, ਹਜੇ ਐਪਲੀਕੇਸ਼ਨ ਨਹੀਂ ਦਿੱਤੀ। ਅੱਜ ਨਾਮ ਅਨਾਉਂਸ ਕੀਤਾ ਵਾ ਤੇ ਉਹ ਪ੍ਰੋਫੈਸਰ ਸਾਹਿਬ, ਮੈਂ ਬਸ ਆ ਰਿਹਾ ਇਸੇ ਗੱਲ ਤੇ ਆ ਰਿਹਾ ਬਈ, ਉਹਨਾਂ ਚਿਕਰ ਜੇ ਵਾਕਈ ਹੈ ਆਮ ਆਦਮੀ ਪਾਰਟੀ ਦੇ ਵਿੱਚ ਦਮ ਹੈ, ਮੈਂ ਸ਼ਬਦ ਦਮ ਵਰਤ ਰਿਹਾ, ਤੇ ਉਹਨਾਂ ਦੀ ਕੰਪਲੇਂਟ ਕਰਕੇ ਉਹਨਾਂ ਨੂੰ ਘਟਾਉਣ? ਤੁਸੀਂ ਚਾਹੁੰਦੇ ਹੋ ਵੀ ਉਹ ਵਿਧਾਨ ਸਭਾ ਵਿੱਚ ਕਹਿਣ, ਸਪੀਕਰ ਸਾਹਿਬ ਨੂੰ ਕਹਿਣ? ਬਿਲਕੁਲ, ਸਪੀਕਰ ਸਾਹਿਬ ਨੂੰ ਕਹਿਣ, ਬਿਲਕੁਲ। ਇਹਦਾ ਮਤਲਬ ਜਿਹੜੇ ਸਾਹਿਬ ਕਰ ਰਹੇ ਐਵੇਂ ਸੋਸ਼ਲ ਮੀਡੀਆ ਦੇ ਅਸਤੀਫੇ ਮੰਗੀ, ਜਿਹੜੇ ਉਹਨਾਂ ਨੇ ਤਾਂ ਡੀਮਡ ਕਰਤਾ ਪ੍ਰਾਇਮਰੀ ਮੈਂਬਰਸ਼ਿਪ ਛੱਡ ਦਿੱਤੀ ਸਾਰਾ ਕੁਝ ਛੱਡ ਦਿੱਤਾ। ਇੱਕ ਵਾਰ ਨਵੀਂ ਪਾਰਟੀ ਦਾ ਜਨਮ ਹੋਵੇ ਕੇਪੀ ਜੀ, ਕੋਈ ਇਸ ਤਰ੍ਹਾਂ ਸ਼ਬਦ ਵਰਤਦਾ ਕਿ ਮੇਰੀ ਪਾਰਟੀ ਉਡਾਓ ਕਿਆ? ਕਿਹੜੀ ਪਾਰਟੀ ਨਹੀਂ ਸਰ ਅਡੋਕ? ਨੋ ਨੋ ਨੋ, ਪ੍ਰੋਫੈਸਰ ਸਾਹਿਬ ਐਵੇਂ ਤੁਸੀਂ ਗਲਤ ਇੰਟਰਪ੍ਰੀਟੇਸ਼ਨ ਨਾ ਕਰੋ। ਅਡੋਕ ਅਪਾਇੰਟਮੈਂਟ, ਉਹਨਾਂ ਨੇ ਕਿਹਾ ਜੋ ਕੁਝ ਇਥੋਂ ਅਪਾਇੰਟ ਕੀਤਾ ਜਾਏਗਾ, ਜੋ ਕੁਝ ਕਿਹਾ ਜਾਏਗਾ ਅਡੋਕ ਹੋਵੇਗਾ। ਇਹਨਾਂ ਡੈਮੋਕ੍ਰੇਸੀ ਹੋਊਗੀ ਵੀ ਜੇ ਅੱਜ ਮੈਂ ਪ੍ਰਧਾਨ ਬਣਿਆ, ਮੈਂ ਅਡਹੋਕ ਆ, ਜੇ ਕੱਲ ਨੂੰ ਬੂਟਾ ਸਿੰਘ ਬਰਾਗੀ ਸਪੋਕਸਪਰਸਨ ਬਣਦਾ, ਉਹ ਅਡਹੋਕ ਆ, ਜ਼ਿਲ੍ਹਾ ਪ੍ਰਧਾਨ ਅਡਹੋਕ ਹੋਊਗਾ। ਜਿੰਨਾ ਚਿਕਰ ਇਹ ਪ੍ਰੋਸੈਸ ਕਦੋਂ ਤੱਕ ਪੂਰਾ ਹੋ ਜਾਂਦਾ? ਛੇਤੀ ਹੋ ਜਾਊ, ਇੱਕ ਮਿੰਟ, ਛੇਤੀ, 5 ਮਹੀਨਿਆਂ 'ਚ, 2 ਮਹੀਨਿਆਂ 'ਚ, 4 ਮਹੀਨਿਆਂ 'ਚ, ਕੇਪੀ ਸਿੰਘ ਜੀ, ਬਿਫੋਰ ਲੋਕ ਸਭਾ, ਬਿਫੋਰ ਲੋਕ ਸਭਾ ਇਹ ਪ੍ਰੋਸੈਸ ਪੂਰਾ ਹੋ ਜਾਊਗਾ, ਫਿਰ ਅਡਹੋਕ ਨਹੀਂ ਹੋਊਗੀ, ਰੈਗੂਲਰ ਹੋਊਗੀ। ਪੰਜਾਬੀ ਏਕਤਾ ਪਾਰਟੀ ਲੋਕ ਸਭਾ ਇਲੈਕਸ਼ਨ PDPI ਦੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਥੱਲੇ ਏਜੰਡੇ ਦੇ ਵਿੱਚ ਬਹੁਤ ਜਿਵੇਂ ਕਹਿੰਦੇ ਜ਼ੋਰ ਨਾਲ ਉਹ ਇਲੈਕਸ਼ਨ। ਚਲੋ ਇੱਕ ਮੈਂ ਛੋਟਾ ਬ੍ਰੇਕ ਲੈਣਾ ਚਾਹੁੰਦਾ, ਮੈਂ ਵਾਪਸ ਆ ਰਿਹਾ, ਇੱਕ ਛੋਟਾ ਬ੍ਰੇਕ ਲੈਣਾ, ਦੇਖ ਤੋਂ ਵਾਪਸ ਆਵਾਂਗੇ, ਕਿਉਂਕਿ ਇਸ ਚੀਜ਼ ਸਮਝਣੀ ਬਹੁਤ ਜ਼ਰੂਰੀ ਹੈਗੀ ਹੈ, ਕਿਉਂਕਿ ਜੇ ਚੀਜ਼ਾਂ ਹਵਾ ਦੇ ਵਿੱਚ ਆ ਰਹੀਆਂ ਹੈਗੀਆਂ ਤਾਂ ਉਸ ਹਵਾ ਦੇ ਵਿੱਚ ਅਸਲ ਵਿੱਚ ਪਿਆ ਕੀ ਹੈਗਾ, ਕਿੱਥੇ ਇਹ ਪਾਰਟੀ ਬਣੇਗੀ? ਲੋਕ ਸਭਾ ਚੋਣਾਂ ਇਸ ਪਾਰਟੀ ਜਿਹੜਾ ਡੈਮੋਕ੍ਰੈਟਿਕ ਅਲਾਇੰਸ ਦੀ ਗੱਲ ਕੀਤੀ ਜਾ ਰਹੀ ਹੈ, ਡਾਕਟਰ ਗਾਂਧੀ ਹਰਿਆਣਾ ਹੈਗਾ, ਉਸ ਮੰਚ ਦੇ ਨਾਲ ਜੁੜ ਕੇ ਇਹ ਪਾਰਟੀ ਹੈ ਜਿਹੜੀ ਆਪਣੇ ਉਮੀਦਵਾਰ ਖੜੇ ਕਰੇਗੀ? ਇਹੋ ਜਿਹਾ ਕਈ ਪ੍ਰੋਸੈਸ ਹੈਗਾ, NRI ਦਾ ਵਾਰ-ਵਾਰ ਜ਼ਿਕਰ ਕੀਤਾ ਗਿਆ ਹੈਗਾ, NRI 'ਤੇ ਨਜ਼ਰ ਕਿਉਂ ਟਿਕਦੀ ਹੈਗੀ ਹੈ? ਜਦੋਂ ਵੀ ਪੰਜਾਬ ਦੇ ਵਿੱਚ ਕਿਸੇ ਨਵੀਂ ਪਾਰਟੀ ਦਾ ਗਠਨ ਹੁੰਦਾ ਜਾਂ ਕੋਈ ਮੰਚ ਅੱਗੇ ਤੁਰਦਾ, ਉਹ NRI ਦਾ ਜ਼ਿਕਰ ਬਹੁਤ ਜ਼ਿਆਦਾ ਕਰਦਾ। ਖਹਿਰਾ ਸਾਹਿਬ ਨੇ ਬਹੁਤ ਕੀਤਾ, ਕਿਉਂ ਜ਼ਿਕਰ ਹੋ ਰਿਹਾ NRI ਸਾਹਿਬ? ਦੇਖ ਤੋਂ ਵਾਪਸ ਆ ਰਿਹਾ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਸੁਖਪਾਲ ਸਿੰਘ ਖਹਿਰਾ ਦੀ ਨਵੀਂ ਸਿਆਸੀ ਇਨਿੰਗ ਪੰਜਾਬੀਆਂ ਨੇ ਕੀ ਲੈ ਕੇ ਆਵੇਗੀ? ਨੀਲ ਗਰਗ ਸਾਹਿਬ, ਤੁਸੀਂ ਬੜਾ ਮੁਸਕਰਾ ਰਹੇ ਸੀ ਜਦੋਂ ਬੂਟਾ ਸਿੰਘ ਬਰਾਗੀ ਨੇ ਕਿੱਲੀ ਦੀ ਗੱਲ ਕੀਤੀ ਸੀ। ਮੇਰਾ ਸਵਾਲ ਹੈਗਾ, ਤੁਸੀਂ ਬਠਿੰਡੇ ਦੇ ਰਹਿਣ ਵਾਲੇ ਹੋ, ਬਠਿੰਡਾ ਕਨਵੈਨਸ਼ਨ ਅਤੇ ਜਿਹੜੀ ਪੰਜਾਬੀ ਏਕਤਾ ਪਾਰਟੀ, ਇਹਨਾਂ ਦੋਨਾਂ ਦੇ ਅਨਾਊਂਸਮੈਂਟਸ ਵੇਲੇ ਤੁਹਾਨੂੰ ਕੀ ਫਰਕ ਜਾਪਿਆ? ਬਿਲਕੁਲ, MLA ਘਟੇ ਹੈ, ਇਹ ਫਰਕ ਤਾਂ ਹੈਗਾ। ਦੇਖੋ, ਇਕੱਲੇ MLA ਨਹੀਂ ਘਟੇ, ਤੁਸੀਂ ਦੇਖੋ ਜਦੋਂ ਕਨਵੈਨਸ਼ਨ ਹੋਈ ਉਸ ਤੋਂ ਬੜੇ ਜ਼ੋਰ ਸ਼ੋਰ ਦੇ ਨਾਲ ਕਿਹਾ ਗਿਆ ਕਿ 50,000 ਦਾ ਇਕੱਠ ਹੈਗਾ, ਪਰ ਸਾਰੇ ਜਾਣਦੇ ਹਾਂ ਕਿ ਪੋਲਿਟਿਕਸ ਦੇ ਵਿੱਚ ਵਧਾ ਚੜ੍ਹਾ ਕੇ ਕਹਿ ਦਿੱਤਾ ਜਾਂਦਾ ਹੈਗਾ। ਅਤੇ ਖਹਿਰਾ ਸਾਹਿਬ ਜਦੋਂ ਬਰਗਾੜੀ ਮੋਰਚੇ ਦੇ ਵਿੱਚ ਧੱਕੇ ਨਾਲ ਉਸ ਇਸ਼ੂ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉੱਥੇ ਲੋਕਾਂ ਦੀਆਂ ਭਾਵਨਾਵਾਂ ਸੀ, ਲੋਕ ਬਹੁਤ ਸਾਰੇ ਇਕੱਠੇ ਹੋ ਗਏ, ਅਤੇ ਉਹਨਾਂ ਨੂੰ ਇਹ ਲੱਗਿਆ ਕਿ ਸ਼ਾਇਦ ਪੂਰਾ ਪੰਜਾਬ ਮੇਰੇ ਨਾਲ, ਉਹ ਕਹਿੰਦੇ ਵੀ ਹੁੰਦੇ ਸੀ ਕਿ 99% ਪੰਜਾਬੀ ਸਾਡੇ ਨਾਲ ਨੇ, ਉਹਦੀ ਹਵਾ ਤੇ ਉਹਨਾਂ ਦੇ ਪਿੰਡ ਰਾਮਗੜ੍ਹੀ ਨਿਕਲ ਗਈ, ਠੀਕ ਹੈ ਨਾ, ਜਦੋਂ ਉਹਨਾਂ ਦੀ ਆਪਣੀ ਸਕੀ ਭਰਜਾਈ ਜਿਹੜਾ ਹੈਗਾ ਉਹ ਵੀ ਸਰਪੰਚ ਦਾ ਚੁਣਾਵ ਹਾਰ ਗਈ, ਔਰ ਜਿੱਥੇ ਕਿ ਖਹਿਰਾ ਸਾਹਿਬ ਖੁਦ ਜਿਹੜੇ ਪੋਲਿੰਗ ਏਜੰਟ ਸੀ, ਅੱਜ ਉਹ NRI ਦੀ ਗੱਲ ਕਰ ਰਹੇ ਹੈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਏਗਾ ਕਿ NRI ਕਿਹਦੇ ਨਾਲ ਹੈਗੇ ਹੈ, ਜਿੱਦਾਂ ਯਾਨੀ ਕਿ ਇਹਦਾ ਲਫਾਫਾ ਯਾਨੀ ਕਿ ਖੁੱਲ੍ਹ ਗਿਆ ਹੈਗਾ ਨਾ ਕਿ 99% ਪੰਜਾਬੀ ਸਾਡੇ ਨਾਲ, ਇਸੇ ਤਰ੍ਹਾਂ NRI ਦੀ ਵੀ ਜਿਹੜੀ ਗੱਲ ਤੁਹਾਡੇ ਸਾਹਮਣੇ ਆਏਗੀ, ਜਿੱਥੋਂ ਤੱਕ ਕਿੱਲਿਆਂ ਦੀ ਗੱਲ ਹੈਗੀ ਹੈ ਉਹ ਬਿਲਕੁਲ ਸਪਸ਼ਟ ਤੌਰ 'ਤੇ ਜਿਹੜੇ ਹੈਗੇ ਉੱਥੇ ਆਏ ਹੋਏ MLA ਸਾਹਿਬਾਨ ਨੇ, ਉਹਨਾਂ ਨੇ ਬਿਲਕੁਲ ਇਹ ਆਖਿਆ ਹੈਗਾ ਕਿ ਅਸੀਂ ਇੱਥੇ ਸਿਰਫ ਅਤੇ ਸਿਰਫ ਵਧਾਈ ਦੇ ਰਹੇ ਹਾਂ, ਤੁਸੀਂ ਦੇਖੋ ਜਦੋਂ ਯਾਨੀ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਕਿ ਆਮ ਆਦਮੀ ਪਾਰਟੀ ਦੀ, ਸਾਡੀ ਦੀ ਕੋਈ ਸਰਕਾਰ ਹੈ ਹੋਰ ਤੇ ਕਿਤੇ ਹੈ ਨਹੀਂ, ਔਰ ਕਾਂਗਰਸ ਨੂੰ ਅਤੇ BJP ਨੂੰ ਵਕਤ ਪਾਇਆ ਹੋਇਆ ਉਸ ਟਾਈਮ ਤੇ ਉਹਨੂੰ ਸਾਬੋਤਾਜ ਕਰਨ ਵਾਸਤੇ ਜਿਹੜਾ ਜ਼ਰੀਆ ਬਣਿਆ ਪੰਜਾਬ ਦੇ ਵਿੱਚ ਉਹ ਯਾਨੀ ਖਹਿਰਾ ਸਾਹਿਬ ਬਣੇ ਹੈਗੇ, ਇਸ ਤੋਂ ਬਾਅਦ ਹੋਰ ਕੁਛ ਨਹੀਂ ਹੈਗਾ। ਹਾਂ ਚੰਜੀ ਬਰਾੜ, ਇਸ ਤੇ ਕਮੈਂਟ ਕਰ ਦਿਓ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਗੱਲ ਮੇਰੇ ਉਦੋਂ ਦੀ ਖੁੜਕੀ ਜਾਂਦੀ ਉਹ ਮੈਂ ਕਰੂੰਗਾ। ਬੈਰਾਗੀ ਸਾਹਿਬ ਨੇ ਬੜੇ ਜ਼ੋਰ ਨਾਲ ਕਹੀ ਇਹ ਗੱਲ ਕਿ ਪਾਰਟੀ 'ਚ ਦਮ ਹੈ ਨਹੀਂਗਾ। ਇਹਨਾਂ ਦੀ ਇਸ ਗੱਲ ਨਾਲ ਮੈਂ ਸਹਿਮਤ ਹਾਂ ਵੀ ਪਾਰਟੀ 'ਚ ਦਮ ਹੈ ਨਹੀਂ, ਉਹਨੂੰ ਪਾਰਟੀ 'ਚੋਂ ਕੱਢ ਦੇਣਾ। ਅਤੇ ਦਮ ਖਹਿਰੇ 'ਚ ਵੀ ਹੈ ਨਹੀਂ ਵੀ ਉਹ ਪਾਰਟੀ MLA ਛੱਡ ਦੇ। ਅਡਹੋਕ ਸ਼ਬਦ ਜਿਹੜਾ ਹੈਗਾ, ਨਹੀਂ ਤੁਸੀਂ ਦੋਨੋਂ ਪਾਸੇ ਵਿਨ-ਵਿਨ ਸਿਚੁਏਸ਼ਨ ਭਾਲਦੇ ਹੋ ਨਾ ਵੀ ਅਕਾਲੀ ਦਲ ਨੂੰ ਫਾਇਦਾ ਹੋ ਜਾਵੇ। ਮੇਰੀ ਬੇਨਤੀ ਤਾਂ ਸੁਣ ਲਓ ਨਾ, ਫਾਇਦਾ ਪਰਮਾਤਮਾ ਦੇ ਹੱਥ ਹੈ ਜਾਂ ਲੋਕਾਂ ਦੇ ਹੱਥ ਹੈ ਜਾਂ ਕਾਰਜਕਾਰੀ ਦੇ ਹੱਥ 'ਚ ਹੈ? ਲੋਕ ਕਾਰਜਕਾਰੀ ਸਾਰੇ ਪਾਸੋਂ ਦੇਖ ਰਹੇ ਆ, ਹਰ ਬੰਦੇ ਦੀ ਦੇਖ ਰਹੇ ਆ, ਨਾਪ ਤੋਲ ਰਹੇ ਆ। ਅੱਜ ਪੰਜਾਬ ਦੀਆਂ ਗਲੀਆਂ 'ਚ ਜਾ ਕੇ ਵੇਖੋਗੇ ਤਾਂ ਹਾਲਾਤ ਲੋਕ ਆਪੇ ਦੱਸ ਦੇਣਗੇ ਵੀ ਇਦੋਂ ਤਾਂ ਅਕਾਲੀ ਦਲ 100 ਗੁਣੇ ਚੰਗਾ ਸੀ ਜੋ ਅੱਜ ਦੀ ਮੌਜੂਦਾ ਸਰਕਾਰ ਦੀ ਸਥਿਤੀ ਹੈ। ਮੈਂ ਬੇਨਤੀ ਇਹ ਕਰ ਰਿਹਾ ਸੀ, ਜਿਹੜਾ ਅਡਹੋਕ ਸ਼ਬਦ ਵਰਤਿਆ ਨਾ ਉਹ ਬੜਾ ਟੈਕਨੀਕਲ ਵਰਡ ਹੈ, ਔਰ ਮੈਂ ਜੇ
ਵੱਡੇ ਵਕੀਲਾਂ ਦੀ ਵੀ ਸਲਾਹ ਜਿਹੜੀ ਹੈਗੀ ਹੈ ਖਹਿਰਾ ਸਾਹਿਬ ਲੈਂਦੇ ਹੁਣ ਉਹਨਾਂ ਦਾ ਫਰਜੰਦ ਵੀ ਆਪ ਵੀ ਵਕੀਲ ਹੈ ਮੈਨੂੰ ਲੱਗਦਾ ਹੈ ਬਰਾਗੀ ਸਾਹਿਬ ਦੀ ਸ਼ਰਾਰਤ ਇਹ ਜਿਹੜਾ ਉਹਦਾ ਹੌਕ ਸ਼ਬਦ ਦਿੱਤਾ ਹੈ ਨਾ ਇਹ ਵੀ ਵਕੀਲ ਹੈ ਇਹ ਵੀ ਵਕੀਲ ਹੈ ਸਾਰਾ ਕੁਝ ਹੀ ਜਿਹੜੇ ਉਹ ਕਾਨੂੰਨ ਤੋਂ ਇੱਕ ਤਰੀਕੇ ਨਾਲ ਬਾਹਰ ਨਿਕਲ ਗਏ ਅੱਛਾ ਜਿਹੜੇ ਕਹਿੰਦੇ ਐਮਐਲਏ ਵਧਾਈ ਦੇਣ ਪਹੁੰਚੇ ਸੀ ਉਹ ਨਾਲ ਹੀ ਹੈ ਇਹਦੇ ਚ ਕੋਈ ਦੋ ਰਾਇ ਨਹੀਂ ਪਰ ਬਰਾੜ ਸਾਹਿਬ ਇੱਥੇ ਵੀ ਦਮ ਨਹੀਂ ਵਰਤ ਰਹੇ ਆਮ ਆਦਮੀ ਪਾਰਟੀ ਨੂੰ ਤਾਂ ਓਪਨ ਆ ਨਾ ਇਹ ਤਾਂ ਮੈਂ ਤਾਂ ਤੁਹਾਨੂੰ ਵਧਾਈ ਦਿੰਨਾ ਜੀ ਆਮ ਆਦਮੀ ਪਾਰਟੀ ਦਾ ਓਪਨ ਆ ਨਾ ਇਹ ਤਾਂ ਕਰ ਸਕਦੀ ਹੈ ਖਹਿਰਾ ਸਾਹਿਬ ਨੂੰ ਐਸਾ ਦਿੱਤਾ ਐਸਾ ਪੁਲ ਬਣਾਤਾ ਵੀ ਉਹ ਸਾਰੇ ਕਾਨੂੰਨ ਦੇ ਉੱਤੋਂ ਦੀ ਹੋ ਕੇ ਲੰਘਾਤਾ ਇਸ ਕਰਕੇ ਡਹੌਕ ਸ਼ਬਦ ਤਾਂ ਵਰਤ ਰਹੇ ਹੈ ਤਾਂ ਕਿ ਉਹ ਐਂਟੀ ਡਿਫੈਕਸ਼ਨ ਲਾਅ ਜਿਹੜਾ ਹੈਗਾ ਉਹ ਖਹਿਰਾ ਸਾਹਿਬ ਤੇ ਲਾਗੂ ਨਾ ਹੋ ਸਕੇ ਪਰ ਮੈਂ ਫਿਰ ਇਸ ਗੱਲ ਦਾ ਮੈਨੂੰ ਗਿਲਾ ਹੈ ਕਿ ਖਹਿਰਾ ਸਾਹਿਬ ਤੁਸੀਂ ਪੰਜਾਬ ਨੂੰ ਵੱਡੀਆਂ ਵੱਡੀਆਂ ਗੱਲਾਂ ਬਹੁਤ ਕੀਤੀਆਂ ਸਵਾ ਡੇਢ ਘੰਟੇ ਦਾ ਭਾਸ਼ਣ ਵੀ ਹੋਇਆ ਮੈਂ ਤਾਂ ਪੂਰਾ ਸੁਣਿਆ ਨਹੀਂ ਪਰ ਜੋ ਪੱਤਰਕਾਰ ਸਾਹਿਬਾਨਾਂ ਨੇ ਮੇਰੇ ਕੋਲ ਆ ਕੇ ਕੀਤੀਆਂ ਜਾਂ ਉਹਦੇ 'ਤੇ ਜਵਾਬ ਤਲਬੀ ਲਈ ਸਾਡੀ ਪਾਰਟੀ ਦੀ ਤਾਂ ਮੈਂ ਇਹ ਬੇਨਤੀ ਕਰੂੰਗਾ ਕਿ ਘੱਟੋ ਘੱਟ ਤੁਹਾਡੇ 'ਚ ਵੀ ਦਮ ਹੋਣਾ ਚਾਹੀਦਾ ਵੀ ਇਹੋ ਜਿਹੀਆਂ MLA ਸ਼ਿਪ ਗੱਲ ਨੂੰ ਲਾ ਕੇ ਤੁਸੀਂ ਕੋਈ ਬਹੁਤ ਅੱਗੇ ਨਹੀਂ ਵੱਧ ਸਕਦੇ ਇਹੋ ਜਿਹੇ ਸ਼ਬਦਾਂ ਦਾ ਸਹਾਰਾ ਲੈ ਕੇ ਤੁਸੀਂ ਕੋਈ ਅੱਗੇ ਨਹੀਂ ਵੱਧ ਸਕਦੇ ਜੇ ਨੱਚਣਾ ਤਾਂ ਨੰਗੇ ਧੜ ਨੱਚੋ ਕਿਉਂ ਲੋਕਾਂ ਤੋਂ ਲੁਕ ਲੁਕ ਕੇ ਨੱਚਦੇ ਹੋ ਕਦੇ ਪਾਰਟੀ ਨੂੰ ਗਾਲਾਂ ਕੱਢਦੇ ਹੋ ਕਦੇ ਪਾਰਟੀ ਮੈਨੂੰ ਕੱਢਦੇ ਤੇ ਤੁਸੀਂ ਕਿਉਂ ਨਹੀਂ ਜ਼ਰੂਰਤ ਵਰਤਦੇ ਤੁਸੀਂ ਵੀ ਛੱਡੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਖਹਿਰਾ ਸਾਹਿਬ ਕੋਈ ਫੈਸਲਾ ਲੈਣ ਦੇ ਹਾਲੇ ਤੀਕ ਮੂਡ 'ਚ ਹੈਗੇ ਜਾਂ ਲੈ ਰਹੇ ਆ ਵਿੱਚ ਵਿਚਾਲੇ ਲਮਕ ਰਹੇ ਗੁਰਵਿੰਦ ਸਿੰਘ ਬਾਲੀ ਉਹਨਾਂ ਤੁਹਾਡੀ ਜਿਹੜੀ ਸਿਆਸਤ ਹੈਗੀ ਰਵਾਇਤੀ ਪਾਰਟੀ ਨੇ ਉਹ 'ਤੇ ਬੜੇ ਸਵਾਲ ਚੁੱਕੇ ਹੈਗੇ ਆ ਇਹ ਸਵਾਲ ਪਹਿਲੀ ਵਾਰ ਨਹੀਂ ਚੁੱਕੇ ਗਏ ਗੁਰਵਿੰਦ ਸਿੰਘ ਬਾਲੀ ਕਾਂਗਰਸ ਅਕਾਲੀ ਦਲ ਬੀਜੇਪੀ ਇਹਨਾਂ ਤੋਂ ਇਲਾਵਾ ਜਦੋਂ ਵੀ ਤੀਜਾ ਫਰੰਟ ਕੋਈ ਖੜਾ ਹੁੰਦਾ ਤਾਂ ਉਦੋਂ ਮਤਲਬ ਇਹ ਕੱਢਿਆ ਜਾਂਦਾ ਕਿ ਰਵਾਇਤੀ ਪਾਰਟੀਆਂ ਤੀਜੇ ਫਰੰਟ ਨੂੰ ਮਾਰਨ ਲਈ ਹਰ ਕੋਸ਼ਿਸ਼ ਕਰਦੀ ਹੈਗੀ ਆ ਆਮ ਆਦਮੀ ਪਾਰਟੀ ਨੂੰ ਤੀਜਾ ਫਰੰਟ ਨਹੀਂ ਕਹਿ ਸਕਦੇ ਆਮ ਆਦਮੀ ਪਾਰਟੀ ਤੀਜੀ ਧਿਰ ਵਜੋਂ ਇੱਥੇ ਉਭਰੀ ਸੀ ਪਰ ਦੂਜੀ ਧਿਰ ਬਣ ਬੈਠੀ ਅਤੇ ਹੁਣ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੇ ਲਈ ਕਿਤੇ ਰਵਾਇਤੀ ਪਾਰਟੀਆਂ ਸੁਖਪਾਲ ਸਿੰਘ ਖਹਿਰਾ ਦੀ ਸਪੋਰਟ ਵਿੱਚ ਤਾਂ ਨਹੀਂ ਖੜੀਆਂ ਸਭ ਤੋਂ ਵੱਡੀ ਗੱਲ ਤਾਂ ਜੀ ਮੈਂ ਇਹ ਕਹਿੰਦੇ ਹਾਂ ਡਿਬੇਟ ਦਾ ਜਿਹੜਾ ਇਸ਼ੂ ਹੈ ਉਹਨੂੰ ਉੱਥੇ ਰੱਖਿਆ ਜਾਵੇ ਜੇ ਬਰਾੜ ਜੀ ਇੰਨੀ ਗੱਲ ਕਹਿੰਦੇ ਜੀ ਕਾਂਗਰਸ ਦੀਆਂ ਗਲੀਆਂ 'ਚ ਜਾ ਕੇ ਵੇਖ ਲਓ ਤਾਂ ਜਿੱਦਣ ਮਰਜ਼ੀ ਆ ਜਾਇਓ ਗਲੀਆਂ 'ਚ ਅਤੇ ਜਿੱਦਣ ਮਰਜ਼ੀ ਆ ਜਾਇਓ ਪਿੰਡਾਂ 'ਤੇ ਅਤੇ ਜਿੱਦਣ ਮਰਜ਼ੀ ਆ ਜਾਇਓ ਸ਼ਹਿਰਾਂ 'ਚ ਅਤੇ ਤੁਹਾਨੂੰ ਦੱਸ ਦਿਆਂਗੇ ਕਿ ਕਾਂਗਰਸ ਪਾਰਟੀ ਕੀ ਕਰ ਰਹੀ ਹੈ ਚਲੋ ਚਲੋ ਆਪਾਂ ਦੂਸਰੀ ਗੱਲ ਇਹ ਹੈਗੀ ਹੈ ਕਿ ਜਿਹੜੀ ਗੱਲ ਤੁਸੀਂ ਕਹੀ ਹੈਗੀ ਕਿ ਆਮ ਆਦਮੀ ਪਾਰਟੀ ਰਵਾਇਤੀ ਪਾਰਟੀਆਂ ਦੀ ਹਮੇਸ਼ਾ ਜਿੰਨੇ ਵੀ ਲੋਕ ਨੇ ਉਹ ਇਹ ਗੱਲ ਕਰਦੇ ਸੀ ਜੀ ਰਵਾਇਤੀ ਪਾਰਟੀਆਂ ਨੇ ਆਹ ਕਰਤਾ ਰਵਾਇਤੀ ਪਾਰਟੀਆਂ ਨੇ ਉਹ ਕਰਤਾ ਰਵਾਇਤੀ ਪਾਰਟੀਆਂ 'ਤੇ ਆਪਣੀਆਂ ਜਗ੍ਹਾ 'ਤੇ ਖੜੀਆਂ ਨੇ ਇਹਨਾਂ ਨੇ ਕੀ ਕਰਤਾ ਇਹ ਜਿਹੜਾ ਬਦਲਾਅ ਲਿਆਉਣ ਵਾਸਤੇ ਆਏ ਸੀ ਇਹਨਾਂ ਨੇ ਕੀ ਕਰਤਾ ਇਹ ਆਪ ਹੀ ਵਿਖਰੂ ਹੋ ਗਏ ਦੂਸਰੀ NRI ਭਰਾ ਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹੈਗਾ ਤੁਸੀਂ ਇਹਨਾਂ ਨੂੰ ਬੜੀ ਸਪੋਰਟ ਕੀਤੀ ਕਰਨੀ ਵੀ ਚਾਹੀਦੀ ਸੀ ਕੋਈ ਇਹੋ ਜਿਹੀ ਗੱਲ ਨਹੀਂ ਤੁਸੀਂ ਤੀਸਰੀ ਜਗ੍ਹਾ ਦੇ ਉੱਤੇ ਇੱਕ ਫਰੰਟ ਲਿਆ ਅੱਜ ਕੀ ਹੋਇਆ ਤੁਹਾਡੇ ਸਾਹਮਣੇ ਅੱਜ ਆ ਤੁਹਾਡੇ ਸਾਹਮਣੇ ਟੁੱਟ ਗਏ ਤੁਸੀਂ ਤੋੜਿਆ ਜਾਂ ਅਸੀਂ ਤੋੜਿਆ ਤੁਸੀਂ ਤਾਂ ਸਪੋਰਟ ਕੀਤੀ NRI ਭਰਾ ਨੇ ਜਿਹੜੇ ਬਾਹਰ ਬੈਠੇ ਨੇ ਉਹਨਾਂ ਨੇ ਸਪੋਰਟ ਕੀਤੀ ਜਹਾਜ਼ ਭਰ ਕੇ ਇੱਥੇ ਆਏ ਅਤੇ ਅੱਜ ਕੀ ਹੋਇਆ ਤੁਹਾਡੇ ਸਾਹਮਣੇ ਉਹਨਾਂ ਨੂੰ ਕੌਣ ਸਪੋਰਟ ਕਰਦਾ ਇਹਦੇ 'ਚ ਕੋਈ ਦੋ ਰਾਇ ਨਹੀਂ ਦੇਖੋ ਸਾਡੀ ਓਪੋਜੀਸ਼ਨ 'ਚ ਪਾਰਟੀ ਨੇ ਸਾਨੂੰ ਮਾੜਾ ਵੀ ਕਹਿੰਦੇ ਨੇ ਖਹਿਰਾ ਜੀ 'ਚ ਖਹਿਰਾ ਜੀ ਦੀ ਬਦੌਲਤ ਬਹੁਤ ਸੀ ਮੈਨੂੰ ਕਹਿਣ 'ਚ ਕੋਈ ਇਤਰਾਜ਼ ਨਹੀਂ ਇਸ ਗੱਲ 'ਚ ਸੱਚਾਈ ਇੱਕ ਪ੍ਰਵਕਤਾ ਦੇ ਅੰਦਰ ਹੋਣੀ ਚਾਹੀਦੀ ਜਿਹੜਾ ਪਾਰਟੀ ਦੀ ਗੱਲ ਰੱਖਿਆ ਅਗਰ ਕਿਸੇ ਪਾਰਟੀ ਦੀ ਚੰਗੀ ਗੱਲ ਰੱਖੋ ਕਿਸੇ ਦੀ ਮਾੜੀ ਉਹ ਵੀ ਤਾਂ ਆਪਾਂ ਰੱਖਦੇ ਹੀ ਹਾਂ ਮਗਰ ਖਹਿਰਾ ਦੀ ਆਪਾਂ ਇੰਨੀ ਗੱਲ ਕਹਾਂਗੇ ਕਿ ਸਪੋਰਟ ਸੀ ਅਤੇ ਖਹਿਰਾ ਜੀ ਨੂੰ ਸਪੋਰਟ ਉਹਨਾਂ ਕੋਲੋਂ ਦਵਾਈ ਸੀ ਇਹਦੇ 'ਚ ਕੋਈ ਦੋ ਰਾਇ ਨਹੀਂ ਮੈਨੂੰ ਨਹੀਂ ਅੱਜ ਲੱਗਦਾ ਮਗਰ NRI ਭਰਾ ਜਿੰਨੇ ਵੀ ਬਾਹਰ ਬੈਠੇ ਨੇ ਉਹਨਾਂ ਨੂੰ ਅੱਜ ਸੋਚਣਾ ਪਏਗਾ ਕਿ ਉਹਨਾਂ ਦੀ ਸੋਚ ਅੱਜ ਕਿੱਥੇ ਖੜੀ ਹੈ ਅੱਜ ਉਹਨਾਂ ਨੂੰ ਇਹ ਦੇਖਣਾ ਪਏਗਾ ਕਿ ਅੱਜ ਸੋਚ ਕਿੱਥੇ ਖੜੀ ਉਹਨਾਂ ਦੀ ਅੱਜ ਰਵਾਇਤੀ ਪਾਰਟੀਆਂ ਦੇ ਨਾਲ ਉਹਨਾਂ ਨੂੰ ਆਹ ਮੱਦੇਨਜ਼ਰ ਰੱਖਦੇ ਹੋਏ ਸੋਚਣਾ ਪਏਗਾ ਲੋਕਾਂ ਨੇ ਇੱਕ ਉਹਨਾਂ ਨੂੰ ਅਲੱਗ ਚੀਜ਼ ਦਿੱਤੀ ਸੀ NRI ਭਰਾ ਨੇ ਕਿ ਤੁਸੀਂ ਆਓ ਤੁਹਾਨੂੰ ਪੈਸਾ ਧਨ ਬਲ ਸਾਰੀ ਚੀਜ਼ ਦਿਆਂਗੇ ਉਹ ਤੁਸੀਂ ਦਿੱਤੀ ਅੱਜ ਤੁਹਾਡੇ 'ਤੇ ਇਹ ਪਾਰਟੀਆਂ ਜਿਹੜੀਆਂ ਨੇ ਉਹ ਖਰੀਆਂ ਨਹੀਂ ਉਤਰੀਆਂ ਮੈਂ ਫਿਰ ਵੀ ਹੱਥ ਜੋੜ ਕੇ ਦੁਬਾਰਾ ਇਹ ਬੇਨਤੀ ਕਰਾਂਗਾ ਕਿ ਇੱਕ ਵਾਰੀ ਸੋਚੋ ਭਰਾਵੋ ਉੱਥੇ ਬੈਠ ਕੇ ਕਿ ਤੁਹਾਡੀਆਂ ਰਵਾਇਤੀ ਪਾਰਟੀਆਂ ਨੇ ਜਿਹੜੀਆਂ ਤੁਹਾਡੇ ਨਾਲ ਖੜੀਆਂ ਹੋਣਗੀਆਂ ਸੁੱਖ ਔਰ ਦੁੱਖ ਚੱਲਦਾ ਰਹੇਗਾ ਇਹ ਜਿਹੜੀਆਂ ਅੱਜ ਆਈਆਂ ਪਾਰਟੀਆਂ ਇਹਨਾਂ ਨੂੰ ਬਣਨ 'ਚ ਬੜਾ ਟਾਈਮ ਲੱਗੇਗਾ ਜਿਹੜਾ ਬੜਾ ਟਾਈਮ ਲੱਗਾ ਆ ਤੁਹਾਡੇ ਸਾਹਮਣੇ ਆ ਗਿਆ ਕਿ ਅੱਜ ਕੀ ਹੋਇਆ ਪਾਰਟੀਆਂ ਦੇ ਚਲੋ ਠੀਕ ਹੈ ਪ੍ਰਸਮਨਜੀਤ ਸਿੰਘ ਤੁਸੀਂ ਵੀ ਇਹਨਾਂ 'ਚ ਨਿਕਲੇ ਹੋ ਪ੍ਰਸਮਨਜੀਤ ਸਿੰਘ ਪਰ ਅੱਜ ਤੁਹਾਡੀ ਪੋਜੀਸ਼ਨ ਬਦਲ ਚੁੱਕੀ ਹੈਗੀ ਆ ਸਵਾਲ ਇਹ ਹੈਗਾ ਡਾਕਟਰ ਗਾਂਧੀ ਇੱਕ ਪੰਜਾਬ ਮੰਚ ਲੈ ਕੇ ਆ ਜਾਂਦੇ ਆ ਯੁਗਿੰਦਰ ਯਾਦਵ ਇੱਕ ਸਵਰਾਜ ਇੰਡੀਆ ਦਾ ਅਭਿਆਨ ਸ਼ੁਰੂ ਕਰ ਦਿੰਦੇ ਆ ਫੂਲਕਾ ਸਾਹਿਬ ਇੱਕ ਵੱਖਰੀ ਤਰ੍ਹਾਂ ਦੀ ਸਿਆਸਤ ਮੈਂ ਉਹਨੂੰ ਕਹੂੰਗਾ ਕਿ ਜਿਹੜੀ ਉਹਨਾਂ ਸ਼ੁਰੂ ਕੀਤੀ ਹੈਗੀ ਆ ਚਾਹੇ ਉਹ ਮਿਸ਼ਨ SGPC ਕਹਿ ਰਹੇ ਹੈਗੇ ਆ ਉਹ ਨਸ਼ੇ ਦੇ ਖਿਲਾਫ ਵੀ ਗੱਲ ਕਰ ਰਹੇ ਹੈਗੇ ਆ ਮੇਰਾ ਸਵਾਲ ਹੈਗਾ ਕਿ ਆਮ ਆਦਮੀ ਪਾਰਟੀ 'ਚ ਜਿੰਨੇ ਧੜੇ ਨਿਕਲਦੇ ਪਏ ਹੈਗੇ ਆ ਉਹਨਾਂ ਧੜਿਆਂ 'ਤੇ ਹੁਣ NRI ਕਿਸ ਧੜੇ 'ਤੇ ਵਿਸ਼ਵਾਸ ਕਰੇਗਾ ਆਮ ਆਦਮੀ ਪਾਰਟੀ ਇੱਕ ਮੂਲ ਪਾਰਟੀ ਹੋਰ ਹੈਗੀ ਉਹਦੇ ਜਿਹੜੇ ਧੜੇ ਨਿਕਲੇ ਹੈਗੇ ਸਾਰੇ ਕਹਿੰਦੇ ਆ NRI ਸਾਡੇ ਨਾਲ ਹੈ NRI ਸਾਡੇ ਨਾਲ ਹੈ NRI 'ਤੇ ਇੰਨੀ ਜ਼ਿਆਦਾ ਟੇਕ ਕਿਉਂ ਹੈ ਦੇਖੋ ਚਲੋ ਇਹ ਤਾਂ ਇੱਕ ਖੁਸ਼ਕਿਸਮਤੀ ਹੈਗੀ ਪੰਜਾਬ ਦੀ ਕਿ ਉਹ ਇੱਥੋਂ ਦੇ ਜਿਹੜੇ ਸਾਡੇ ਗਏ ਬਾਹਰ ਭਰਾ ਭੈਣ ਸਾਰੇ ਉਹ ਪੰਜਾਬ ਦੇ
जे वो जिस कारण करके आम आदमी पार्टी लगातार टुटी वो लैके प्रशांत भूषण तो हुण तक टुटती जा रही है, फूलका जी भी बिचे लै लो, उहदा मुख कारण है कि एकाधिकार बाद। नील गर्ग जी इस गल का जवाब भी दे सकते हैं। मैं ये समझदा कि उत्थे किसी भी किस्म के वख विचार नू किसी भी किस्म की रिजनल अटॉनमी। मैं सवाल जोड़ना चाहना, मैं सवाल प्रस मनजीत सिंह सुखपाल सिंह खहरा बारे इन्होंने विरोधी कहते हैं कि उन्होंने भी मैं बहुत है, ईगो बहुत है कि तुम हूँ उत्थे कह रहे हो मैं उत्थे एकाधिकार की गल कर रहे हो, उत्थे तुसीं अरविंद केजरीवाल को खड़ा कर रहे हो, इत्थे सुखपाल सिंह खहरा ते इल्जाम लगते पे है कि हुण इन्हां दोनों दे विचों वड्डा लीडर किहड़ा फिर मैं दे मामले च? नहीं नहीं बिल्कुल एकाधिकार दे मामले च ये गल मैं इत्थे मैनूं कहण च कोई झिझक नहीं हैगी कि इस गल का जिहड़ा एकाधिकारवाद का दोष लगता जां उन्हां दे उत्ते एक उंगली उठती है भी वह भी मनमति है अपनी मर्जी ना चलण वाले आ उन्हां दे विच ईगो है, ये जनरल एक आम चर्चा का विषय है। ये उन्होंने इस गल का चुनौती का सामना अपनी नवी पार्टी का टकराव होया जे दोनों ईगो के मामले अगे मानते हो कला ईगो ही नहीं सत्ता हथियाण का भी तो एक टकराव हैगा ना कि जिन्ना चर तक तो एल ओ पी सके उदों तक वो धक्के ना ठीक रहे जदों देखो किस गल से टुटे प्रेस मनजीत सिंह फिर बाकियों की ईगो का टकराव नहीं होगा जे डॉक्टर गांधी उन्होंने जाके खड़ते हैं डॉक्टर गांधी कितने तक खड़े सवाल यह भी है डॉक्टर गांधी के ईगो का टकराव नहीं होगा जे बैंस खेती नौजवान सारा कुछ गल्लां सारियां इन्होंने डेढ़ घंटा ला के उत्थे कीतियां खहरा साहब ने ते ਕਿਹੜੀ ਪਾਰਟੀ ਇਹ ਗੱਲਾਂ ਨਹੀਂ ਕਰਦੀ। ਸਵਾਲ ਇਹ ਕਿ ਜਿਹੜੀਆਂ ਹੀ ਤੁਹਾਨੂੰ ਨਵਾਂ ਕੁਝ ਲੱਗਿਆ ਕਿ ਨਹੀਂ? ਮੈਂ ਤਾਂ ਮੈਨੂੰ ਕੋਈ ਉਸ ਗੱਲ 'ਚ ਮੰਗਾਂ ਦੀਆਂ ਗੱਲਾਂ 'ਚ ਨਵਾਂ ਕੁਛ ਨਹੀਂ ਹੈਗਾ, ਗੱਲਾਂ ਤਾਂ ਉਹੀ ਪੁਰਾਣੀਆਂ ਨਵੀਆਂ। ਸਵਾਲ ਇਹ ਪ੍ਰੈਕਟਿਸ ਦੀ ਗੱਲ ਕੀ ਇਹ ਪਾਰਟੀਆਂ ਸਾਰੀਆਂ ਇੱਕ ਪਲੇਟਫਾਰਮ ਦੇ ਉੱਤੇ ਇਕੱਠੀਆਂ ਹੋਣ ਲਈ ਤਿਆਰ ਆ? ਜੇ ਤੁਸੀਂ ਜੇ ਇਕੱਠੀਆਂ ਨਹੀਂ ਹੋਣਗੀਆਂ ਤਾਂ ਮਤਲਬ ਰਵਾਇਤੀ ਸਿਆਸਤ ਨੂੰ ਕੋਈ ਫਰੰਟ ਬਣਾ ਰਹੇ ਆ? ਬਿਲਕੁਲ ਫਰੰਟ ਬਣਾ ਰਹੇ ਆ, ਫਰੰਟ ਦਾ ਫਰੰਟ ਹੀ ਹੁੰਦਾ ਦੇਖੋ, ਕਿਉਂਕਿ ਜੇ ਪਾਰਟੀਆਂ ਅਲੱਗ ਅਲੱਗ ਰਹਿਣਗੀਆਂ ਇਹਦਾ ਮਤਲਬ ਕਿਤਨਾ ਕਿਤੇ ਚੌਧਰਾਂ ਦੀ ਲੜਾਈ ਵੀ ਹੈਗੀ ਆ, ਕੱਲਾ ਇੱਕ ਪਾਰਟ ਦਾ ਪੰਜਾਬ ਦੇ ਲੋਕਾਂ ਦਾ ਹਿੱਤ ਹੀ ਨਹੀਂ ਉਹਦੇ ਵਿੱਚ। ਬੋਟਾ ਸਿੰਘ ਬਰਾਗੀ, ਬੋਟਾ ਸਿੰਘ ਬਰਾਗੀ ਇਕੱਠੇ ਕੋਈ ਨਹੀਂ ਹੁੰਦੇ ਤੁਸੀਂ ਸਾਰੇ ਲੋਕ? ਇਕੱਠੇ ਆ ਜੀ ਬਿਲਕੁਲ, ਪੰਜਾਬ ਡੈਮੋਕ੍ਰੈਟਿਕ ਅਲਾਈਅੰਸ ਦੇ ਥੱਲੇ ਜਿੰਨੀਆਂ ਵੀ ਪੰਜਾਬ ਹਿਤੈਸ਼ੀ ਪਾਰਟੀਆਂ ਉਹ ਸਾਰੀਆਂ ਇਕੱਠੀਆਂ ਨੇ। ਈਵਨ ਅਸੀਂ ਤਾਂ ਆਮ ਆਦਮੀ ਪਾਰਟੀ ਨੂੰ ਵੀ ਸੱਦਾ ਦਿੱਤਾ ਸੁਖਪਾਲ ਸਿੰਘ ਖਹਿਰਾ ਜੀ ਨੇ ਵੀ ਆ ਜਾਓ ਤੁਸੀਂ ਪੰਜਾਬ ਡੈਮੋਕ੍ਰੈਟਿਕ ਅਲਾਈਅੰਸ ਦਾ ਪਾਰਟ ਬਣੋ। ਫਰਕ ਇੰਨਾ ਕਾ ਸਿਰਫ ਅਸੀਂ ਚਾਹੁੰਦੇ ਹਾਂ ਪੰਜਾਬ ਦੇ ਪਾਣੀ ਪੰਜਾਬ ਕੋਲ ਰਹਿ ਜਾਣ, ਇਹ ਚਾਹੁੰਦੇ ਆ ਹਰਿਆਣੇ ਨੂੰ ਵੀ ਚਲਿਆ ਜਾਵੇ। ਅਸੀਂ ਕਹਿੰਦੇ ਹਾਂ ਪੰਜਾਬ ਦਾ ਕਿਸਾਨ ਮਰ ਰਿਹਾ, ਇਹ ਕਹਿੰਦੇ ਨਹੀਂ ਪੰਜਾਬ ਦਾ ਕਿਸਾਨ ਤੂੰ ਆ ਭੇਜ ਰਿਹਾ ਵਾ। ਅਸੀਂ ਕਹਿੰਦੇ ਹਾਂ ਬਈ ਪੰਜਾਬ ਦੀ ਪੰਜਾਬੀਅਤ ਕਹਿ ਰਿਹਾ ਜਿਵੇਂ ਭੁੱਲ ਜਾਂਦੇ ਹੋ। ਖਹਿਰਾ ਸਾਹਿਬ ਆਪ ਪਰਾਲੀ ਸਾੜਦੇ ਸੀ ਜਾ ਕੇ, ਆਪ ਜਾ ਕੇ ਸਾੜਦੇ ਸੀ। ਦੂਸਰੀ ਗੱਲ ਜਦੋਂ ਇੱਕ ਮਿੰਟ ਜਦੋਂ ਅਰਵਿੰਦ ਕੇਜਰੀਵਾਲ ਪਾਣੀ ਤੇ ਐਸਵਾਈਐਲ ਤੇ ਬਿਆਨ ਦਿੰਦੇ ਸੀਗੇ ਉਦੋਂ ਖਹਿਰਾ ਸਾਹਿਬ ਕਿੱਥੇ ਸੀ? ਉਦੋਂ ਖਹਿਰਾ ਸਾਹਿਬ ਅਸਤੀਫੇ ਦਿੰਦੇ ਜੇ ਪਾਣੀ ਦਾ ਇੰਨੇ ਤੁਹਾਨੂੰ ਲੱਗਦਾ ਵੀ ਡਾਕਾ ਮਾਰਦੇ ਪਏ ਆ ਰਾਜਸਥਾਨ ਕੋਲੇ ਬਿੱਲ ਭੇਜੋ ਜਿਹੜਾ ਮਤਾ ਪਾਇਆ ਹੋਇਆ? ਹਾਂ ਮੈਨੂੰ ਉਸ ਚੀਜ਼ ਦਾ ਫਰਕ ਸਮਝਾ ਦਿਓ ਬੜੇ ਸਿੰਪਲ। ਜਾਂ ਖਹਿਰਾ ਸਾਹਿਬ ਬਦਲ ਗਏ ਜਾਂ ਆਮ ਆਦਮੀ ਪਾਰਟੀ ਬਦਲ ਗਈ। ਸਰ ਦੇਖੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਜਿਹੜਾ ਅੱਜ ਦੀ ਇੱਕ ਇਹ ਨਵੀਂ ਪੋਲੀਟੀਕਲ ਪਾਰਟੀ ਹੋਂਦ ਵਿੱਚ ਆਈ ਆ ਉਹ ਸਾਰੀ ਇਹ ਜਿਹੜੀ ਕਸਮ ਕਸ਼ ਹੈ ਪੰਜਾਬ ਪਹਿਲਾਂ ਹੀ ਪਾਰਟੀ ਦੇ ਵਿੱਚ ਚੱਲੀ ਆ ਰਹੀ ਸੀ ਕਿ ਇਹ ਪ੍ਰੋਮਪਟ ਰਿਐਕਸ਼ਨ ਨਹੀਂ। ਜੇ ਪਾਰਟੀ ਹੋਣ 'ਚ ਆਉਣੀ ਹੁੰਦੀ ਜਦੋਂ ਉਹਨਾਂ ਨੂੰ ਐੱਲ ਓ ਪੀ ਤੋਂ ਪਾਸੇ ਕੀਤਾ ਪਿਆ, ਜੇ ਉਹਨਾਂ ਨੇ ਕੋਈ ਉਹੋ ਜਿਹੀ ਆਪਹੁਦਰੀ ਕਰਨੀ ਹੁੰਦੀ ਤਾਂ ਉਦੋਂ ਹੀ ਅਨਾਊਂਸ ਕਰ ਦਿੰਦੇ, ਜਦੋਂ ਬਠਿੰਡੇ ਇਕੱਠ ਹੋਇਆ ਬੇਸ਼ੁਮਾਰ ਉਦੋਂ ਹੀ ਅਨਾਊਂਸ ਕਰ ਨਹੀਂ। ਪਰ ਇਹ ਗੱਲਾਂ ਸਾਰੀਆਂ ਆ ਰਹੀਆਂ ਸੀਗੀਆਂ ਵੀ ਦੇਖੋ ਪੰਜਾਬ ਦਾ ਤਾਂ ਪਹਿਲਾਂ ਹੀ ਬੁਰਾ ਹਾਲ ਹੈ, ਇਹ ਸਾਰੀਆਂ ਗੱਲਾਂ ਡਿਸਕਸ ਹੋ ਰਹੀਆਂ ਸੀ ਪਰ ਦਿੱਲੀ ਵਾਲੇ ਨਹੀਂ ਸੀ ਚਾਹੁੰਦੇ ਵੀ ਪੰਜਾਬੀਆਂ ਕੋਲ ਰਹਿ ਜਾਵੇ। ਅੱਜ ਵੀ ਮਾਫ਼ ਕਰਨਾ, ਮੈਨੂੰ ਨਹੀਂ ਲੱਗਦਾ ਕਿਸੇ ਵੀ ਆਮ ਆਦਮੀ ਪਾਰਟੀ ਦਾ ਲੀਡਰ ਸਾਹਿਬਾਨ ਇੱਥੇ ਇੰਨਾ ਸਟਰੋਂਗ ਆ ਜਿਹੜਾ ਉਹਨਾਂ ਦੇ ਮੂਹਰੇ ਬੋਲ ਵੀ ਸਕੇ, ਆਵਾਜ਼ ਚੁੱਕ ਸਕੇ। ਤੇ ਇਸ ਹਾਲਾਤਾਂ ਦੇ ਵਿੱਚ ਫੈਡਰਲਿਜ਼ਮ ਸਟਰੋਂਗ ਨਹੀਂ ਹੋਣਾ, ਇਸ ਹਾਲਾਤਾਂ ਦੇ ਵਿੱਚ ਪਾਰਟੀ ਪੰਜਾਬ ਨਹੀਂ ਬਚਣਾ। ਅਸੀਂ ਤਾਂ ਇੱਕ ਨਵਾਂ ਉਹ ਜਿਹੜੀ ਚੀਜ਼ ਹੈਗੀ। ਚਲੋ ਇੱਕ ਹੋਰ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਜੇ ਰਵਾਇਤੀ ਸਿਆਸਤ ਦੇ ਖਿਲਾਫ ਸੁਖਪਾਲ ਸਿੰਘ ਖਹਿਰਾ ਬੋਲਿਆ ਤਾਂ ਰਵਾਇਤੀ ਨਸ਼ਿਆਂ ਦੇ ਹੱਕ ਵਿੱਚ ਵੀ ਬੋਲੇ ਹੈਗੇ। ਉਹ ਕਹਿੰਦੇ ਡਾਕਟਰ ਗਾਂਧੀ ਨਾਲ ਤੁਰੂੰਗਾ ਮੈਂ। ਡਾਕਟਰ ਗਾਂਧੀ ਦੇ ਨਾਲ ਜਦੋਂ ਪਹਿਲੀ ਵਾਰੀ ਮੰਚ ਸਾਂਝਾ ਕੀਤਾ ਗਿਆ ਸੀਗਾ ਜੋ ਦਿਖਿਆ ਸੀਗਾ ਉਦੋਂ ਡਾਕਟਰ ਗਾਂਧੀ ਨਾਲ ਡਾਕਟਰ ਗਾਂਧੀ ਨੇ ਥੋੜ੍ਹਾ ਜਿਹਾ ਇੱਕ ਵਖਰੇਵਾਂ ਜ਼ਾਹਰ ਕਰ ਦਿੱਤਾ ਸੀਗਾ। ਹੁਣ ਕਿਹੜੀ ਸਿਆਸਤ ਜਿਹੜੀ ਇਹਨਾਂ ਨੂੰ ਇਕੱਠੇ ਕਰੇਗੀ? ਬ੍ਰੇਕ ਤੋਂ ਵਾਪਸ ਆ ਰਿਹਾ, ਫਿਰ ਉਹੀ ਸਵਾਲ ਦੁਹਰਾਉਂਗਾ। ਜਦੋਂ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਆਖਰੀ ਹਿੱਸੇ ਵਿੱਚ ਆਉਣ ਸੀ ਸੁਖਪਾਲ ਸਿੰਘ ਖਹਿਰਾ ਦੀ ਨਵੀਂ ਸਿਆਸੀ ਇਨਿੰਗ ਪੰਜਾਬੀਆਂ ਲਿਖੀ ਲਿਆਵੇਗੀ। ਰਸਮਜੀਤ ਸਿੰਘ, ਡਾਕਟਰ ਗਾਂਧੀ ਹਰਾਂ ਨੇ ਰਵਾਇਤੀ ਨਸ਼ਿਆਂ ਦੀ ਗੱਲ ਕੀਤੀ ਸੀਗੀ ਵੀ ਜੇ ਪੰਜਾਬ ਨੂੰ ਨਸ਼ੇ ਤੋਂ ਬਚਾਉਣਾ ਹੈਗਾ। ਇੱਕ ਵਾਰ ਫਿਰ ਚੋਣਾਂ ਨੇੜੇ ਆ ਗਈਆਂ ਅਤੇ ਨਸ਼ੇ ਦਾ ਮੁੱਦਾ ਫਿਰ ਉੱਭਰ ਕੇ ਬਾਹਰ ਆ ਰਿਹਾ ਹੈਗਾ। ਫੁਲਕਾ ਸਾਹਿਬ ਨੇ ਵੀ ਨਸ਼ੇ ਦੀ ਗੱਲ ਕੀਤੀ ਹੈਗੀ ਹੈ। ਸਵਾਲ ਇਹ ਹੈਗਾ ਸੁਖਪਾਲ ਸਿੰਘ ਖਹਿਰਾ
ने अज एक गल पता नहीं ईमानदारी ना मनी है पता नहीं की मनिया उन्होंने उन्होंने कहा भी पहला मेरे मन दे विच कई सवाल सीगे पर हुण मैं डॉक्टर गांधी दी उस गल दे नाल हैगा जिंदे विच पंजाबियों नशा बचाउण नशे तो बचाउण लई रवायती खेती दी रवायती नशे दी जरूरत हैगी साडी राजनीति च ईमानदारी दा शब्द कित्थों आ गया उत्थे तो सत्ता दा शब्द आ जे सत्ता मिलदी है तो कुछ भी कवा लो जे सत्ता नहीं मिलदी तो फिर सारा झूठ है इस करके डॉक्टर गांधी दी हिमायत करके सत्ता मिल जाए बिल्कुल बिल्कुल मैं यही गल कहना कि ये जरूर होगा कि गांधी जी बड़ी देर तो ये गल कह रहे हैं और जदों उन्हां दी गलबात होई जां नहीं होई पर यह गल जरूर है कि गांधी जी नूं नाल रखण लई ये जरूरी है कि उन्हां दी जिहड़ी अपना विचार है उहदी लाइन टोक करनी पौगी बिल्कुल करनी पर डॉक्टर गांधी ने जदों पंथ दी गल कीती सीगी सुखपाल खहरा ने उदों डॉक्टर गांधी ने तां उहनां दा वखरेवा करता सीगा उदों ही इमीजिएटली देखो ताइयां इक पार्टी नहीं बन रही जदों ये करदे आ पंथ दी गल बिल्कुल उत्थे बरगाड़ी भी गए जां इन्हां ने मार्च भी कीता उह पहले दिन गए आ विच नहीं गए उह मार्च दे नाल नहीं ते अखीरले दिन च आए आ इस करके उन्हां दे इस गल ते पंथक गल्लां दे उत्ते उन्हां दा वखरेवा आ पर इन्हां ने क्योंकि हुण ये लीडर हैगे इस गल दे मोर्चे दे कह लो जां घट्टो घट छोटे मोर्चे दे जिहड़ा अमर्ज होया बैंस ब्रदर नाल इन्हां नाल ते गांधी जी दे नाल पंजाबी एकता पार्टी तिन्हां दा तो उहदे विच क्योंकि लीड कर रहे तो नैचुरली उस किस्म की इन्हां नूं सांझ भ्याली तो सारिआं नाल रखनी पऊगी पर जित्थों तक इहदा इन प्रिंसीपल जिहड़ा सपोर्ट करन दा आ मैनूं मैं भी इहदे ते बहुत सैमीनार कीते गांधी जी नाल बड़ियां लंबियां डिस्कशनां होईआं सारी कोख पड़ताल तों बाद शुरू शुरू च मैनूं उस गल दे विच आर्गूमेंट च दम लगदा सी पर मैं प्रैक्टिकली धरातल जे देखोगे तो मैनूं लगदा कितें असीं इत्थे नवां अफगानिस्तान ना बना लईए नीलधर साहब जी जी सर आम आदमी पार्टी इस गल दी सपोर्ट करदी है कि जे नशे खत्म करने पंजाब चों तां रवायती नशे दी जरूरत हैगी नहीं नशा तो नशा ही होंदा है चाहे वह रवायती है तो या दूसरा है नशे खत्म करने का मतलब है नशे खत्म होने चाहिए है सानू उस तरह का माहौल बनाना चाहिए जेडे ऑलरेडी नशेड़ी है वो कोई जानबूझ के नशेड़ी नहीं बने माहौल ने उन्होंने बनाता ठीक है ना उन्होंने जानि के जो है रीहैबिलिटेशन पोलिटिकल बयानबाजी की फिर नहीं असी तो कदम वे पोलिटिकल बयानबाजी की उदू बाद माफी मांग असी नहीं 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 जुटाने जवाब दे दो गरग साहब तुसी एक गल कही पंजाब विच नशा है बिल्कुल हैगा अज भी हैगा तुसी एक गल भी कही सी कि बिक्रम सिंह मजीठिया सरगना कही सी कि नहीं कही कहा सी क्या सीगा उन ते भज क्यों गए मैं उसी गल ते आ रहा ना केजरीवाल साहब ने उदों की आख्या सी कि जे साडी सरकार आउण दा मतलब इन्वेस्टिगेशन एजेंसी तुहाडे कोल होणी है सारा कुछ यानी कि तुहाडी सरकार नहीं आई ते माफी मांग लोगे बस सरकार नहीं आई ते तुसी बार बार असी आप ही तुसी कहता ठीक है गरम से बाली मैं आ रहा चली बड़ा आ रहा रोज प्रिंट मीडिया पढ़ते हैं गल सिर्फ एक इनी हैगी जिहड़ी तुसीं गल कही हैगी गल इह कही हैगी कि आपां नशियां दे खिलाफ बड़ी वड्डी मुहिम चलाई कांग्रेस ने चलाई आम आदमी ने चलाई जो भी कीता इन्हां ने भी कीता मगर कांग्रेस ने कितने माफी तो नहीं मंगी तुसी माफी क्यों मंगी गल तो सिर्फ इन्नी है ਤੁਹਾਡੀ ਪਾਰਟੀ ਦੇ ਅੰਦਰ ਨਾਰਾਜ਼ਗੀ ਕਿਉਂ ਹੋਈ ਗੱਲ ਤਾਂ ਸਿਰਫ ਇੰਨੀ ਕਿ ਕਿ ਤੁਸੀਂ ਜਿਹੜੀ ਪਾਰਟੀ ਦਾ ਸਾਹਿਬ ਦੀ ਝੂਠੀ ਸੌਂਹ ਤਾਂ ਨਹੀਂ ਖਾਦੀ ਪਾਲੀ ਸਾਹਿਬ ਸਰ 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 ਤੁਸੀਂ ਗਟਕਾ ਸਾਹਿਬ ਚੁੱਕ ਕੇ ਸੌਂਹ ਖਾ ਲਓ ਜਿਹੜੀ ਤੁਹਾਡੀ ਆਤਮਾ ਜਿਹੜੀ ਆਵਾਜ਼ ਮਿਲਦੀ ਇਹ ਰੱਬ ਇਹ ਗੁਟਕਾ ਸਾਹਿਬ ਤੋਂ ਵੀ ਵੱਡੀ ਹੈ ਜਿਹੜੀ ਤੁਸੀਂ ਮਹਾਰਾਜ ਦੀ ਆਵਾਜ਼ ਹੁੰਦੀ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ ਇਹ ਮਹਾਰਾਜ ਦੀ ਆਵਾਜ਼ ਹੈ ਪਿਤਾ ਪਰਮੇਸ਼ਰ ਦੀ ਦਿੱਤੀ ਹੋਈ ਆਵਾਜ਼ ਹੈ
ਜਿਹੜੇ ਤੁਹਾਡੇ ਲੀਡਰ ਨੇ ਆ ਕੇ ਇੱਥੇ ਕਿਹਾ ਅਸੀਂ ਅੰਦਰ ਕਰ ਦਿਆਂਗੇ, ਅੱਜ ਉਹਨਾਂ ਵੱਲ ਜਾ ਕੇ ਤੁਸੀਂ ਮਾਫ਼ੀ ਮੰਗ ਲਈ ਅਤੇ ਤੁਹਾਡੀ ਪਾਰਟੀ ਦੇ ਟੁੱਟਣ ਦਾ ਕਾਰਨ ਵੀ ਇਹੀ ਸੀ। ਅੱਜ ਤੁਸੀਂ ਕਹਿੰਦੇ ਹੋ ਜੀ ਕਾਂਗਰਸ ਨੇ ਅਗਰ ਕਹਿੰਦੇ ਕਾਂਗਰਸ SID ਬਣਾਤੀ, ਕਾਂਗਰਸ ਨੇ ਬਹੁਤ ਕੰਮ ਕੀਤਾ ਆਉਣ ਵਾਲੇ ਦਿਨਾਂ 'ਚ, ਅਗਰ ਕੋਈ ਸਬੂਤ ਮਿਲੇ ਸਰ ਇੱਕ ਸੈਕਿੰਡ, ਅਗਰ ਕੋਈ ਸਬੂਤ ਮਿਲਿਆ ਤੇ ਉਹ ਭੁਗਤਣਗੇ, ਅਗਰ ਕੋਈ ਨਹੀਂ ਸਬੂਤ ਤਾਂ ਗੱਲ ਖਤਮ। ਗੱਲ ਇਹਨਾਂ ਨੇ ਨਸ਼ਿਆਂ ਦੀ ਕੀਤੀ ਹੈ, ਉਹਦਾ ਜਵਾਬ ਦਿੱਤਾ। ਮੇਰੇ ਸਵਾਲ ਤੁਸੀਂ ਆਪ ਹੀ ਕਰ ਦਿੱਤੇ। ਚੰਜੀ ਬਰਾੜ, ਮੇਰਾ ਸਵਾਲ ਇਹ ਹੈਗਾ, ਬਿਕਰਮ ਮਜੀਠੀਆ ਦਾ ਸਵਾਲ ਤਾਂ ਵਾਰ ਵਾਰ ਤੁਹਾਡੇ 'ਤੇ ਆਇਆ, ਮੈਂ ਇਹ ਸਵਾਲ ਨਹੀਂ ਕਰ ਰਿਹਾ। ਮੈਂ ਇਹ ਸਵਾਲ ਕਰ ਰਿਹਾ ਕਿ ਜੇ ਇਹ ਇੱਕ ਗੱਲ ਕੀਤੀ ਜਾ ਰਹੀ ਹੈ ਸਾਰੇ ਮੰਚਾਂ ਤੋਂ, ਇਹ ਗੱਲ ਕੀਤੀ ਜਾ ਰਹੀ ਹੈ ਕਿ ਪੰਜਾਬ ਨੂੰ ਜੇ ਨਸ਼ੇ ਤੋਂ ਬਚਾਉਣਾ ਤਾਂ ਰਵਾਇਤੀ ਨਸ਼ਾ ਚਲਾਓ, ਇਹਦਾ ਮਤਲਬ ਕੀ ਆ? ਅਕਾਲੀ ਦਲ ਇਸ ਨਾਲ ਇਤਫਾਕ ਰੱਖਦਾ ਕਿ ਤੁਹਾਡੇ ਕਈ ਲੀਡਰਾਂ ਨੇ ਇਸ ਨਾਲ ਇਤਫਾਕ ਰੱਖਿਆ? ਮੈਂ ਨਾ ਕੇ ਬੀ ਜੀ, ਮੈਂ ਇੱਕ ਕੰਮ ਕਹਾਂ ਕਿ ਅਸੀਂ ਸਾਰੀਆਂ ਗੱਲਾਂ 'ਚ ਪੋਲੀਟਿਕਸ ਨਾ ਵਾੜੀਏ। ਮੈਂ ਇਹ ਗੱਲ ਕਰ ਲਾਂ ਮੱਧ ਪ੍ਰਦੇਸ਼ ਦੀ, ਸਭ ਤੋਂ ਵੱਧ ਕਿਸਾਨ ਜੇ ਅੰਦੋਲਨ ਕਰਦਾ ਹੈ ਜਾਂ ਕੋਈ ਉੱਥੇ ਵੀ ਸੁਇਸਾਈਡ ਹੋਈਆਂ ਤਾਂ ਮੱਧ ਪ੍ਰਦੇਸ਼ 'ਚ ਹੁੰਦੀਆਂ, ਉੱਥੇ ਵੀ ਫੀਮ ਪੋਸਟ ਦੀ ਖੇਤੀ ਹੁੰਦੀ ਹੈ। ਬਾਕੀ ਦੀਆਂ ਸਟੇਟਾਂ ਨੂੰ ਵੀ ਜਿੱਥੇ ਫੀਮ ਪੋਸਟ ਦੀ ਖੇਤੀ ਹੋ ਰਹੀ ਹੈ, ਜੇ ਤੁਸੀਂ ਉਹਨਾਂ ਨੂੰ ਐਗਜ਼ਾਮਨ ਕਰੋ ਤਾਂ ਉੱਥੇ ਵੀ ਕਿਸਾਨ ਖੁਦਕੁਸ਼ੀ ਕਰ ਰਿਹਾ। ਗੱਲ ਇਹ ਹੈ ਕਿ ਇਹ ਸਾਡੇ ਲੋਕਾਂ ਦੇ ਵਿੱਚ ਇੱਕ ਨਵਾਂ ਸ਼ਗੂਫਾ ਛੱਡਿਆ ਜਾ ਰਿਹਾ। ਜਿੰਨੀ ਕੁ ਮੈਡੀਸਨ ਦੇ ਤੌਰ 'ਤੇ ਦੋਨੋਂ ਚੀਜ਼ਾਂ ਵਰਤੀਆਂ ਜਾਣੀਆਂ ਉਹ ਬੜੇ ਥੋੜ੍ਹੇ 2-4-5-10 ਏਕੜਾਂ ਦੇ ਵਿੱਚੋਂ ਪੂਰੀਆਂ ਹੋ ਸਕਦੀਆਂ, ਤੇ ਜ਼ਿਮੀਂਦਾਰ ਨੂੰ ਦਿਖਾਇਆ ਜਾ ਰਿਹਾ ਕਿ 5 ਲੱਖ ਦੀ ਫਸਲ ਤੇਰੇ ਕਿੱਲੇ 'ਚ ਹੋਇਆ ਕਰੂਗੀ। ਇਹ ਝੂਠਾ ਲੱਗਦਾ ਵੀ ਇਹ ਹੱਲ ਨਹੀਂ ਹੈ, ਝੂਠਾ ਜਿਹਾ ਇੱਕ ਗੱਲ ਹੈਗਾ, ਇਹ ਨਹੀਂ ਹੋਣੀ ਚਾਹੀਦੀ। ਨਸ਼ਾ ਹੀ ਹੈ, ਸਾਨੂੰ ਬੱਚਿਆਂ ਨੂੰ ਕਾਰੋਬਾਰ 'ਤੇ ਲਾਉਣਾ ਪੈਣਾ, ਸਾਨੂੰ ਬੱਚਿਆਂ ਨੂੰ ਨਸ਼ਿਆਂ ਦੇ ਵੱਲੋਂ ਮੋੜ ਕੇ ਸਾਰੇ ਸਮਾਜ ਨੂੰ ਅਤੇ ਸਾਰੀਆਂ ਸਰਕਾਰਾਂ ਨੂੰ ਰਲ ਕੇ ਇਹਦੇ 'ਚੋਂ ਹਟਾਉਣਾ ਪੈਣਾ, ਇੱਕ ਗੱਲ। ਦੂਜੀ ਮੈਂ ਬੇਨਤੀ ਕਰਦਿਆਂ ਕਿ ਜਿਹੜੀ ਮਾਫ਼ੀ ਦੀ ਗੱਲ ਇੱਥੇ ਕੇਜਰੀਵਾਲ ਸਾਹਿਬ ਦੀ ਚੱਲੀ ਹੈ, ਜੇ ਇਹ ਕਹਿੰਦੇ ਆ ਵੀ ਸਬੂਤ ਫਲਾਨਿਆਂ ਨੇ ਇਕੱਠੇ ਕਰਨੇ, ਤੁਸੀਂ ਹਰ ਪਿੰਡ ਦੇ ਵਿੱਚ ਬੋਰਡ ਲਾਇਆ ਸੀ ਮਜੀਠੀਆ ਸਾਹਿਬ ਨੂੰ ਅਤੇ ਸਾਡੀ ਪਾਰਟੀ ਨੂੰ ਜਲੀਲ ਕੀਤਾ ਸੀ ਕਿ ਫਲਾਨਾ ਚੋਰ ਹੈ, ਫਲਾਨਾ ਜਿਹੜਾ ਹੈਗਾ ਇਹ ਚਿੱਟੇ ਦਾ ਵਪਾਰੀ ਹੈ। ਜੇ ਤੁਹਾਡੇ ਕੋਲ ਸਬੂਤ ਸੀਗੇ ਤਾਂ ਹੀ ਤੁਸੀਂ ਲਾਇਆ ਸੀ, ਤੇ ਕੇਸ ਕੋਰਟ 'ਚ ਅਸੀਂ ਲੈ ਗਏ ਸੀ, ਫਿਰ ਸਬੂਤ ਉੱਥੇ ਦੇ ਦਿੰਦੇ, ਨਾ ਮਾਫ਼ੀ ਮੰਗਣੀ ਪੈਂਦੀ। ਇੱਕ ਮਿੰਟ ਨੀਲ ਵਿੱਚ ਨਾ ਬੋਲੋ, ਕਿਰਪਾ ਕਰਕੇ ਮੈਨੂੰ ਗੱਲ ਪੂਰੀ ਕਰਨ ਦੇ। ਜੇ ਸਬੂਤ ਤੁਹਾਡੇ ਕੋਲ ਸੀਗੇ ਜਿਹੜੇ ਕਿ ਹਰ ਵਰਕਰ ਨੂੰ ਕਹਿ ਕੇ ਤੁਸੀਂ ਬੋਰਡ ਲਵਾਏ, ਦੁਸ਼ਮਣੀਆਂ ਪਵਾਈਆਂ ਉਸ ਇਨਸਾਨ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ, ਕਿੰਨੀ ਵੱਡੀ ਬਦਨਾਮੀ ਤੁਸੀਂ ਕੀਤੀ, ਤੇ ਜਦੋਂ ਮੌਕਾ ਆਇਆ ਦੁੰਬ ਦਬਾ ਕੇ ਮਿੰਟ 'ਚ ਹੀ ਭੱਜ ਗਏ, ਤੁਸੀਂ ਫਿਰ ਕਿਉਂ ਭੱਜ ਗਏ? ਜਾਂ ਉੱਥੇ ਕੋਰਟ ਦਾ ਸਾਹਮਣਾ ਕਰਦੇ ਨਾ, ਜੇ ਸਬੂਤ ਸੀਗੇ ਸਬੂਤ ਦਿੰਦੇ ਤੇ ਜਾਂ ਸਜ਼ਾ ਦੇ ਭਾਗੀਦਾਰ ਬਣਦੇ। ਇੱਕ ਗੱਲ ਦੂਜੀ ਮੈਂ ਬੇਨਤੀ ਇਹ ਕਰਦੇ ਹਾਂ, ਦੇਖੋ ਪੰਜਾਬ ਸਾਡਾ ਸਾਰਾ ਸਾਂਝਾ ਹੈ। ਮੈਂ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਾਂ, ਨਵੀਂ ਬਣੀ ਵਾਲਿਆਂ ਨੂੰ ਵੀ ਬੇਨਤੀ ਕਰਾਂ, ਬਰਾਗੀ ਸਾਹਿਬ ਨੂੰ ਕਿ ਤੁਹਾਡੇ ਖਹਿਰਾ ਸਾਹਿਬ ਨੂੰ ਵੀ ਇਹ ਗੱਲ ਬੇਨਤੀ ਕਰਿਓ ਕਿ ਐਸੀ ਕੋਈ ਗੱਲ ਨਾ ਕਰੋ ਕਿ ਜਿਹਦੇ ਨਾਲ ਪੰਜਾਬ ਬਦਨਾਮ ਹੋ ਜਾਏ। ਆਪਾਂ ਪੰਜਾਬ ਪਾਰਟੀਆਂ ਨੂੰ ਨਿੰਦੇ ਪੰਜਾਬ ਨੂੰ ਹੀ ਬਦਨਾਮ ਕਰ ਰਹੇ ਮੰਨਦੇ ਹਾਂ ਕਿ ਸਾਰੇ ਦੇਸ਼ ਦੀ ਸਮੱਸਿਆ ਹੈਗੀ, ਸਾਰੇ ਵਰਲਡ ਦੀ ਸਮੱਸਿਆ ਨਸ਼ੇ ਹੈਗੀ ਹੈ, ਪਰ ਜਿਸ ਕਰ ਪੰਜਾਬ ਨੂੰ ਬਦਨਾਮ ਕੀਤਾ ਗਿਆ, ਭਾਵੇਂ ਉਹ ਕਾਂਗਰਸ ਪਾਰਟੀ ਸੀ ਭਾਵੇਂ ਮੌਕੇ ਦੀ ਆਮ ਆਦਮੀ ਪਾਰਟੀ ਸੀ। ਬਰਾਗੀ, ਸਵਾਲ ਪੰਜਾਬ ਦਾ ਹੈਗਾ, ਤੁਸੀਂ ਪੰਜਾਬ ਦੇ ਮੁੱਦੇ ਚੱਕ ਰਹੇ ਹੋ, ਪੰਜਾਬੀਆਂ ਦੇ ਮੁੱਦੇ ਚੱਕ ਰਹੇ ਹੋ। ਸਵਾਲ ਹੈਗਾ ਜੀ, ਤੁਸੀਂ ਏਕਤਾ ਦੀ ਗੱਲ ਕਰਦੇ ਹੋ ਤੇ ਏਕਤਾ ਦੇ ਵਿੱਚ ਤੁਸੀਂ ਫਿਰ ਇਹ ਸਰਵੇ ਕਰਾ ਕੇ ਦੇਖ ਲਓ ਨਾ, ਰਵਾਇਤੀ ਨਸ਼ਿਆਂ ਦੇ ਹੱਕ ਵਿੱਚ ਕਿਹੜਾ ਪੰਜਾਬੀ ਹੈਗਾ? ਬਿਲਕੁਲ ਸਾਰਾ ਸਮੇਂ ਤੇ ਸਭ ਕੁਛ ਹੋਊ, ਪਰ ਅੱਜ ਜਿਹੜਾ ਸਟੇਟਮੈਂਟ ਆਈ ਆ, ਮੈਂ ਵੀ ਇੱਥੇ ਇਹੀ ਦੱਸਣਾ ਚਾਹੁੰਦਾ, ਪੰਜਾਬ ਦੀ ਜ਼ਬਾਨੀ ਤੇ ਪੰਜਾਬ ਦੀ ਕਿਸਾਨੀ ਬਹੁਤ ਮਾੜੇ ਸੰਕਟ ਦੇ ਵਿੱਚੋਂ ਨਿਕਲ ਰਹੀ ਆ। ਰਵਾਇਤੀ ਨਸ਼ੇ ਹੀ ਆ ਜਿਹੜੇ ਇਕਨੋਮਿਕਲੀ ਬੂਸਟਿੰਗ ਮਿਲੂ ਫਾਰਮਰਸ ਨੂੰ ਵੀ, ਇਹ ਹੋਣੇ ਚਾਹੀਦੇ ਆ, ਸਰਕਾਰ ਦੀ ਨਜ਼ਰਸ਼ਾਨੀ ਦੇ ਥੱਲੇ ਹੋਣੇ ਚਾਹੀਦੇ ਆ, ਪ੍ਰੋਪੋਰਸ਼ਨੈਲਿਟੀ ਹੋਣੇ ਚਾਹੀਦੇ ਆ, ਤੇ ਇੱਕ ਜਿਹੜੇ ਜੇ ਰਵਾਇਤੀ ਯਾਰ ਬੂਟਾ ਜੀ, ਬੂਟਾ ਜੀ ਇੱਕ ਮਿੰਟ ਅਸੀਂ ਵੈਸੇ ਇੱਕ ਗੱਲ ਕਹਿੰਦੇ ਚੋਣਾਂ 'ਚ ਨਸ਼ਾ ਨਾ ਮੰਡਿਆ ਜਾਵੇ, ਅਸੀਂ ਉਸ ਗੱਲ ਤੇ ਸਟੈਂਡ ਕਰਦੇ। ਦੂਜੇ ਪਾਸੇ ਅਸੀਂ ਆਪ ਪ੍ਰਫੁੱਲਿਤ ਕਰ ਰਹੇ ਇਸ ਵੇਲੇ ਮਹਾਰਾਜ, ਇੱਕ ਮਿੰਟ, ਗਾਂਧੀ ਸਾਹਿਬ ਉਹਨਾਂ ਨੇ ਬਕਾਇਦਾ ਰਿਸਰਚ ਕੀਤੀ ਸਾਰਾ ਕੁਝ ਦੇਖਿਆ, ਜੇ ਉਹਨਾਂ ਦਾ ਹੈ ਤਾਂ ਫਿਰ ਥੋੜਾ ਜਿਹਾ ਚਿਹਰਾ ਗਾਂਧੀ ਸਾਹਿਬ ਦੇ ਨਾਲ ਤੁਰਨਾ, ਇਸ ਕਰਕੇ ਸੁਖਪਾਲ ਸਿੰਘ ਖਹਿਰਾ ਨੇ ਬਿਆਨ ਦਿੱਤਾ, ਮਜਬੂਰੀ ਹੈ? ਨਹੀਂ ਨਹੀਂ, ਇਹੀ ਹੈ ਇਹੀ ਹੈ। ਚਲੋ ਤੁਸੀਂ ਮੰਨ ਲਓ, ਬਿਲਕੁਲ ਤੁਸੀਂ ਜੀ ਗੱਲ ਬੂਟਾ ਸਿੰਘ ਦੀ ਕਹਿਣ ਲੱਗਾ, ਆਪਾਂ ਨਾ ਸਾਰੇ ਭਰਾਵਾਂ ਵਾਂਗੂ ਇੱਥੇ ਬੈਠੇ ਹਾਂ। ਮੈਂ ਤੁਹਾਨੂੰ ਇਹ ਕਹਿੰਦਾ, ਜਿਹੜੀ ਤੁਸੀਂ ਸਰਕਾਰ ਦੀ ਨਜ਼ਰ ਨਿਗਾਹ ਦੇ ਥੱਲੇ ਕਹਿਣ ਲੱਗੇ ਹਾਂ ਵੀ ਉਹਦੇ ਥੱਲੇ ਕਰੋਗੇ, ਕੀ ਹੁਣ ਪੁਲਿਸ ਨਹੀਂ ਨਸ਼ਿਆਂ ਨੂੰ ਟ੍ਰੈਫਿਕਿੰਗ ਦੇ ਵਿੱਚ ਸ਼ਾਮਿਲ ਹੈਗੀ? ਕੀ ਬਾਰਡਰ ਦੇ ਉੱਤੇ ਨਸ਼ੇ ਐਵੇਂ ਆ ਰਹੇ ਆ? ਉੱਥੇ ਬਿਲਕੁਲ ਸ਼ਮੂਲੀਅਤ ਹੁੰਦੀ ਆ, ਇਸ ਕਰਕੇ ਸਰਕਾਰਾਂ ਕਰਕੇ ਹੀ ਤਾਂ ਨਸ਼ੇ ਵਧੇ ਆ, ਹੋਰ ਕਿਤਨਾ ਵਧੇ ਆ? ਤੁਸੀਂ ਕੀ ਕਹਿੰਦੇ ਸਰਕਾਰਾਂ ਨਸ਼ੇ ਰੋਕਣਗੀਆਂ? ਸਰਕਾਰਾਂ ਦੀ ਬਿਲਕੁਲ ਨਿਗਾਹ ਦੇ ਵਿੱਚ ਕਿਹੜਾ ਬੰਦਾ ਕਿੱਥੇ ਆ ਸਭ ਨੂੰ ਪਤਾ ਹੈਗਾ, ਨੰਬਰ 1। ਨੰਬਰ 2, ਮੈਂ ਤੁਹਾਨੂੰ ਅੱਜ ਦਾਅਵੇ ਨਾਲ ਕਹਿੰਦਾ, ਇੱਕ ਵਾਰੀ ਤੁਸੀਂ ਪੋਸਟ ਇੱਥੇ ਵਾੜ ਲਓ, ਜੇ ਇੱਥੇ ਮਾਫੀਏ ਵੱਡੇ ਵੱਡੇ ਗੈਂਗਸ ਇੱਕ ਦੂਜੇ ਨੂੰ ਕੁੱਟਣ ਮਾਰਨ ਵਾਲੇ ਅਤੇ ਗੋਲੀਆਂ ਚਲਾਉਣ ਵਾਲੇ ਨਹੀਂ ਪੈਦਾ ਹੋ ਗਏ ਇੱਥੇ, ਡਰੱਗ ਮਾਫੀਆ, ਤਾਂ ਤੁਸੀਂ ਮੈਨੂੰ ਦੱਸ। ਚਲੋ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ, ਪ੍ਰਸਮਜੀਤ ਸਿੰਘ ਤੁਹਾਡਾ, ਨੀਲ ਗਰਗ ਤੁਹਾਡਾ, ਬਰਾਗੀ ਸਾਹਿਬ ਤੁਹਾਡਾ, ਗੁਰੂ ਸਿੰਘ ਬਾਲੀ ਤੁਹਾਡਾ, ਧੰਨਵਾਦ ਚੰਨੀ ਬਰਾੜ ਤੁਹਾਡਾ, ਬਹੁਤ ਧੰਨਵਾਦ। ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਦਾ ਸੂਰਜ ਆ ਜਿਹੜਾ ਉਹ ਪਹਿਲੀ ਵਾਰ ਉਦੇ ਨਹੀਂ ਹੋਇਆ,
ਉਹਨਾਂ ਨੂੰ ਹੱਲ ਕਰਨ ਦੇ ਲਈ ਕਿਹੜਾ ਵਿਜ਼ਨ ਹੈਗਾ। ਇਸ ਵਿਜ਼ਨ ਦੇ ਨਾਲ ਸਾਨੂੰ ਸਭ ਕੁਝ ਇਹ ਦੇਖਣਾ ਪਵੇਗਾ ਕਿ ਪੰਜਾਬ ਦੇ ਵਿੱਚ ਜੋ ਚੋਣਾਂ ਆਉਂਦੀਆਂ ਉਦੋਂ ਸਿਆਸੀ ਪਾਰਟੀਆਂ ਸਿਆਸੀ ਮੰਚ ਬਣਦੇ ਹੈਗੇ ਆ, ਪਰ ਇਹ ਚੋਣਾਂ ਤੋਂ ਬਾਅਦ ਇਹ ਮੰਚ ਕਿੰਨੇ ਕਾਮਯਾਬ ਹੁੰਦੇ ਆ। ਸੁਖਪਾਲ ਸਿੰਘ ਖਹਿਰਾ ਦਾ ਜੇ ਇੰਡੀਵਿਜੁਅਲ ਤੌਰ 'ਤੇ ਜ਼ਿਕਰ ਕੀਤਾ ਜਾਵੇ ਤਾਂ ਆਮ ਆਦਮੀ ਪਾਰਟੀ ਨੂੰ ਜੇ ਉੱਥੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਵਜੋਂ ਜੇ ਸੁਖਪਾਲ ਸਿੰਘ ਖਹਿਰਾ ਨੇ ਉੱਚੀ ਆਵਾਜ਼ ਦੇ ਵਿੱਚ ਮੌਕੇ ਦਿੱਤੇ ਹੈਗੇ ਆ, ਵਿਰੋਧੀ ਪਾਰਟੀਆਂ ਨੂੰ ਕੋਈ ਸਵਾਲ ਕੀਤੇ ਹੈਗੇ, ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਕੀਤੇ ਹੈਗੇ ਆ, ਪਰ ਸੁਖਪਾਲ ਸਿੰਘ ਖਹਿਰਾ ਨੂੰ ਜਿਹੜੇ ਹੁਣ ਸਵਾਲਾਂ ਦਾ ਸਾਹਮਣਾ ਕਰਨਾ ਪਵੇਗਾ। ਸੁਖਪਾਲ ਸਿੰਘ ਖਹਿਰਾ ਉਹਨਾਂ ਦਾ ਜਵਾਬ ਕਿੰਨੀ ਇਮਾਨਦਾਰੀ ਨਾਲ ਦੇ ਸਕਣਗੇ, ਇਹ ਸਵਾਲ ਬਹੁਤ ਮਹੱਤਵਪੂਰਨ ਹੈਗਾ। ਇਹ ਸਵਾਲ ਸਾਰੇ ਪੰਜਾਬੀਆਂ ਅੱਗੇ ਪਿਆ ਹੈਗਾ, ਖੁਦ ਮੁਖਤਿਆਰ ਖਹਿਰੇ ਨਾਲ ਕੌਣ ਕੌਣ ਖੜਾ ਆਉਣ ਵਾਲੇ ਸਮੇਂ 'ਚ ਲੱਗ ਜਾਵੇਗਾ ਪਤਾ। ਧੰਨਵਾਦ।